बिस्मिल्लाहिर्रहमानिर्रहीम अस्सलाम वालेकुम नाज़रीन प्रोग्राम के टू सहर सोहना देश हज़ारा बिच खुश आमदीद ते हर कदे आओ के हाल है जी ठीक ठाक हो उम्मीद है कि ठीक ठाक हो सो खैर खैरियत नाल हो सो ते जी सड़ी दुआए तुसी जिते भी रहो खुशबाश रहो हंसते मुस्कुराते रहो सेहतमंद रहो तंदुरुस्त रहो तवाना रहो बिल्कुल जी जिहड़ी मैं खुश रहने की गल की है बिल्कुल बड़ा जरूरी होंदा है कि सुबह जिले तुसी अपना एक नवा दिन जिहड़ा तुसी जिंदगी बेच आंदा है इसका आगाज़ करे तुसी मुस्कुरा के करो चाहे जितनी भी मुश्किलात हैं जितनिया भी सख्तियां हैं जहरे जिंदगी का हिस्सा हैं इन्हां नाल के इनके टुरसा लेकिन नालों नाल अगर तुसी चेहरे पर मुस्कुराहट हो सी खुशी महसूस कर सो तो मेरे ख्याल में ये जड़ियाँ सख्तियाँ हैं ये थोड़ी जी काट महसूस हो सन तुसा खैर जी मैं इसलिए गर्म गर्म चाह भी पीनी हाँ क्योंकि ज़्यादातर लोग जड़े हैं जान तड़ी सुबह चाह ना पीन उन्हों की सुबह नहीं आती तो यकीनन तुसी भी चाह का कप हाथे पे कहन के इसलिए स्क्रीन के सामने बैठे दे सो इसी तरह बैठे रहना है हल्ला नहीं मैं अपनी जड़े मेरे नाल को एंकर होंगे इस प्रोग्राम बिच उन्होंने जुलसा सैफ और रहमान साहब खूबसूरत जी इस्माइल नाल अज भी मौजूद हैं जल्दी नाल उन्होंने प्रोग्राम में शामिल कर सा हर कदे अस्सलाम वालेकुम हर कदे वालेकुम अस्सलाम रहमतुल्लाह ते तमाम देखने वाले को भी अस्सलाम वालेकुम रहमतुल्लाह जी के हाल है तुसा दा ठीक ठाक हो शुक्र अल्हम्दुलिल्लाह जी असन हाल बिल्कुल ठीक ठाक है अल्हम्दुलिल्लाह और अपने जनाब जगमगांदे चेहरे जड़े आने कैमरे ते जनाब मास्टर कैमरे ते ते फिर इधर जनाब सारे कैमरियां ते जड़े आने असन दे सफाई जड़े हैं पुरजोश पुर अजम खलते दे कुछ सफाई असन एमसीआर बीच भी बैठे दे एमसीआर बीच भी बैठे दे जनाब अपना असन दे वो ट्रांसमिशन वाले एमसीआर वाले गेट सी कहन के जनाब सिक्योरिटी दे अमले सी कहन के और तमाम एडमिन दे स्टाफ जनाब और असन दे सीनियर जूनियर तमाम लोग जड़े और ए मशरान दी रहनुमाई और असन नाल जड़े असन दी उना दी एक नालो नाल असन को जड़ा वो एक हिम्मत और हौसला एनर्जी देंदे रहने जनाब ते इस तो हट के जदों अपने सिदारे तो हट के गल करदे हां ते फिर अपने मुल्क दी गल आंदी है जनाब मुल्क दी गल है शहर दी गल है गां ग्रां दी ग्रां ग्रां ते देहात दी गल है ते तकरीबन जनाब अल्हम्दुलिल्लाह असन दी जेड़ी ड्यूटियां ते लोग मामूर हैं वो सिपाही हैं वो डॉक्टर हैं वो सिक्योरिटी दे अलकार हैं तमाम जनाब अपनी अपने फराइज जड़े हैं वो सरंजाम दे रहे हैं और बड़े अच्छे तरीके नाल सरंजाम दे रहे हैं ते उस बिच यही है जी कि उन्होंने तावन करो और तंग उन्होंने न करो असन दे जेड़े सिक्योरिटी अलकार हैं इसी तरह डॉक्टर्स हैं जेड़े जेड़े अपनी ड्यूटियां ते हैं ठीक है ते तुसी भी असन को तंग न कर सो आज अखबार पढ़ सो बल्कि मुको एक गल याद आ गई हुण गुलदाद भाई बड़ी एक सोहनी गल की थी यही कोरोना दे वाले नाल गल करदा आता है जी साहब भाई देखो ना ये जिन्हां को जिन्हां जिस जिन्हां मुल्कां बिच हो रहा ते वो कित्थे ही खांदे आ से मेथी दाना तफलाना तफलाना तो मैं खांदे हो सने जी गल नहीं आती उन्होंने फास्ट फूड ज़्यादा खांदे आ से ना तो जंक फूड ज़्यादा खांदे आ से तो गल कुछ किसी हद तक मन भी किनसा गुलदाद भाई दी कि ठीक है लेकिन इस गला सुन एक गल तो गुलदाद कर छुड़ी लेकिन मुझे एक और गल याद आ गई गुलदाद सुनता है जी वो कितने पालक खाने तो वो कितने जी अस हर्बल्स की गल करने हर्ब्स हैं जड़ियाँ या वो खाने बिच पैण वाले जड़ियाँ जी कलवंजी हो गई और इस तरह सी जड़ियाँ अजनास हैं इस तरह दियाँ तो वो कितने इतना इस्तेमाल करते हैं वो भी करते ना जी गल नहीं लेकिन इस गल मुको याद आई जी मैं सुनल में शेयर करा कि मैं कल परसों गालिबन एक डॉक्टर दी गल में गुफ्तगू सुन रहा सा वो पिम्स बिच किसी उस बिच भी हैं किसी बोर्ड बिच भी शामिल उन्होंने एक एडवाइजरी बोर्ड है या गालिबन के आसा नाम है उन्होंने भुल गया लेकिन उन्होंने गुफ्तगू चल रही असी बड़ी अच्छी गल उन्होंने उस बिच एक की थी अच्छा गल ना करा काल चाह के ना ए फिर तू ही याद करा ली मैं के गल करदा सा फिर इसका मतलब इतनी जरूरी है ऐसा कोई जान टाइम में प्रोग्राम ऑन शुरू है ऐसी मजीद भी गपशप कर सकें कॉलर हसन अल मौजूद है अस्सलाम वालेकुम जी वालेकुम अस्सलाम जी हरकत आओ जी कौन बोल दियो जी मोहम्मद नईम बात कर रहा हूं साइबर एजेंसी से जी दोबारा दसे तो सारी आवाज क्लियर नहीं आई जी नईम बात कर रहा हूं साइबर एजेंसी से अच्छा जी ने हरकत आओ जी प्रोग्राम पे क्या हां चासो जी बिल्कुल खैर जी मेरा एक प्रॉब्लम है जी जी ये किडनी का प्रॉब्लम है उसमें तकरीबन 12 इंच सोने उसका कोई इलाज वगैरह नहीं हो सकता है जड़ी बूटी से तो सद कोई प्रॉब्लम है कोई तिबी प्रॉब्लम है तो खैर माँ तो सही समझ नहीं आई लेकिन उन्हें इलाज का पूछ रहे खैर इस हवाले नाल ते क्योंकि असंदे जेड़े बाकी प्रोग्राम्स होंदे सेहत दे हवाले नाल
ਤੁਸੀਂ ਉਸ ਵਿੱਚ ਵੀ ਕਾਲ ਕਰਕੇ ਮਸ਼ਵਰਾ ਕਹਿਣਕਤੇ ਹੋ ਔਰ ਜ਼ਾਹਿਰ ਜੀ ਕੱਲ੍ਹ ਪੀਰ ਦਾ ਦਿਨ ਗੁਜ਼ਰਿਆ ਔਰ ਪੀਰ ਵਾਲੇ ਦਿਨ ਇੱਕ ਪ੍ਰੋਗਰਾਮ ਹੁੰਦਾ ਜੀ ਜ਼ਿੰਦਗੀ ਉਸ ਵਿੱਚ ਤੁਸੀਂ ਕਾਲ ਕਰਕੇ ਬਾਕਾਇਦਾ ਡਾਕਟਰ ਸਾਹਿਬ ਨਾਲ ਮਸ਼ਵਰਾ ਕਰਕੇ ਫਿਰ ਅਸੀਂ ਤੁਸਾਂ ਕੁਝ ਦੱਸ ਸਕਦੇ ਹਾਂ ਖੈਰ ਅੱਲਾ ਤੁਸਾਂ ਸਿਹਤ ਦੇਵੇ ਔਰ ਬਹੁਤ ਸ਼ੁਕਰੀਆ ਤੁਸੀਂ ਕਾਲ ਕੀਤੀ ਹੈ ਪ੍ਰੋਗਰਾਮ ਵਿੱਚ ਸ਼ਾਮਿਲ ਹੋਏ ਹੋ ਖੈਰ ਜੀ ਨਾ ਤੇ ਤਿੱਬੀ ਮਸਲੇ ਨਾ ਸਮਝੇ ਡਾਕਟਰ ਸਾਹਿਬ ਬੈਠੇ ਨੇ ਡਾਕਟਰ ਸਾਹਿਬ ਮੈਂ ਬਸ ਬਾਹਰ ਟਹਿ ਗਈ ਨਾ ਡਾਕਟਰ ਡਾਕਟਰ ਸ਼ਾਇਦ ਲੱਗਦਾ ਹਾਂ ਤੇ ਉਹ ਅੱਛਾ ਜੀ ਜਿਹੜੀ ਗੱਲ ਕਰ ਰਿਹਾ ਸੀ ਮੈਨੂੰ ਲੱਗਦਾ ਇਹ ਪਸ਼ਤੋ ਸਪੀਕਰ ਲੱਗਦੇ ਆ ਸੀ ਮੈਨੂੰ ਕੋਈ ਕੈਕ ਤੇ ਆਵਾਜ਼ ਸਹੀ ਨਾ ਆ ਰਹੀ ਸੀ ਲੇਕਿਨ ਅਗਰ ਇਹ ਪਸ਼ਤੋ ਸਪੀਕਰ ਹਨ ਤੇ ਜੀ ਇਹਨਾਂ ਕੋ ਅਸੀਂ ਆ ਛੋੜ ਸਕੇ ਜਨਾਬ ਤਾਸੋ ਦਾ ਹਸ਼ਮਤ ਬੀਬੀ ਪ੍ਰੋਗਰਾਮ ਜ਼ਮੂ ਖੈਬਰ ਸਹਾਰ ਬਾਂਦੇ ਕੋ ਤਾਸੋ ਹੋ ਰਹੇ ਦਾ ਗਾਲਿਬਨ ਫਰਾਈਡੇ ਜੁਮੇਰਾਤ ਜ਼ਿਆਰਤ ਪਰਸ ਤਾਸੋ ਦਾ ਹਸ਼ਮਤ ਬੀਬੀ ਮੈਡਮ ਪ੍ਰੋਗਰਾਮ ਵੀ ਕੇ ਟੂ ਸਹਰ ਵੀ ਜ਼ਮੂੰ ਸੋਰੀ ਖੈਬਰ ਸਹਰ ਵੀ ਅਗਰ ਤਾਸੋ ਕਤੇ ਸ਼ ਖੈਬਰ ਸਹਰ ਕੇ ਬਤਾਸੋ ਤਾਂ ਅਗੇ ਕਿ ਅਗਰ ਟੋਲੇ ਟੋਟਕੇ ਆ ਅਗਰ ਹਰਬਲਸ ਪਾ ਹਵਾਲਾਮ ਆਓ ਨਿਊਟ੍ਰੀਸ਼ਨ ਪਾ ਹਵਾਲਾਮ ਮੈਡਮ ਹਸ਼ਮਤ ਡੇਰ ਖੁਲੀ ਖਬਰ ਕਈ ਨਤਾਸੋ ਬਾਗੇ ਕਿ ਤਾਸੋ ਤਾਂ ਅਕਪਲ ਬਿਮਾਰੇ ਪਾ ਹਵਾਲਾ ਮਾਲੂਮਾਤ ਹੋ ਬਿਲਕੁਲ ਜੀ ਬਿਲਕੁਲ ਜੀ ਕੇ ਟੂ ਮੈਂ ਆਖੇ ਉਹਨਾਂ ਕੋ ਵੀ ਚਾਹ ਦੇ ਅੱਛਾ ਗੱਲ ਗੁਲਦਾਦ ਅਲੀ ਯਾਦ ਆ ਗਈ ਮੁਕੋ ਕਿਉਂਕਿ ਯਾਸਰ ਭਈਆ ਜੀ ਜਾਈ ਤੇ ਮਾਲ ਛੋੜ ਦੇਣ ਕੈਂਚੀ ਤੇ ਉਹ ਸਮਝਦੇ ਨਾ ਸੀ ਕੰਪਿਊਟਰ ਸਾਂ ਕੋ ਯਾਦ ਰਹੇ ਸੀ ਉਮਰੀ ਦਾ ਵੀ ਖਿਆਲ ਕਰਦੇ ਕਰੋ ਯਾਸਰ ਭਾਈ ਅੱਛਾ ਤੇ ਉਹ ਜਿਹੜੀ ਗੁਲਦਾਦ ਭਾਈ ਗੱਲ ਕੀਤੀ ਜੜੀਆਂ ਬੂਟੀਆਂ ਦੇ ਹਵਾਲੇ ਨਾਲ ਜਿਸ ਵੇਲੇ ਤੇ ਮੁੱਕ ਉਸ ਡਾਕਟਰ ਦੀ ਗੱਲ ਜਦੋਂ ਯਾਦ ਆਈ ਕਿ ਉਹਨਾਂ ਆਖਿਆ ਕਿ ਜੀ ਚਾਈਨੀਜ਼ ਜਿਹੜੇ ਡਾਕਟਰ ਆਏ ਤੇ ਉਹਨਾਂ ਨਾਲ ਜਦੋਂ ਨਾ ਤਬਾਦਲਾ ਹੋਇਆ ਇਹਨਾਂ ਦੇ ਹਵਾਲੇ ਨਾਲ ਇਹ ਕਰੋਨਾ ਦੇ ਇਹਤਿਆਤੀ ਤਦਾਬੀਰ ਔਰ ਇਹ ਉਸ ਵਿੱਚ ਉਹਨਾਂ ਜਿਹੜੀਆਂ ਚੰਦ ਚੀਜ਼ਾਂ ਦਾ ਜ਼ਿਕਰ ਕੀਤਾ ਸਾਰੀਆਂ ਤਾਂ ਮੈਨੂੰ ਨਹੀਂ ਯਾਦ ਬ੍ਰੇਕ ਵਿੱਚ ਸ਼ਾਇਦ ਦੁਬਾਰਾ ਲੇਖ ਵੀ ਕਿਨਸਾ ਦਾ ਉਸ ਵਿੱਚ ਇਹ ਕਲਵੰਜੀ ਦੀ ਗੱਲ ਵੀ ਉਹਨਾਂ ਕੀਤੀ ਫਿਰ ਉਸ ਵਿੱਚ ਉਹ ਆਸਾ ਦਾਰਚੀਨੀ ਦੀ ਗੱਲ ਕੀਤੀ ਔਰ ਬਕਾਇਦਾ ਤਸਵੀਰਾਂ ਲਾ ਕੇ ਉਹਨਾਂ ਦੱਸਿਆ ਕਿ ਇਹ ਤੁਸੀਂ ਆਪਣੀ ਖੁਰਾਕ ਵਿੱਚ ਰੋਜ਼ਮਰਾ ਦੀ ਡਾਇਟ ਵਿੱਚ ਇਹਨਾਂ ਕੋ ਸ਼ਾਮਿਲ ਕਰੋ ਤੇ ਉਸ ਹਵਾਲੇ ਨਾਲ ਮੈਂ ਯਾਰ ਗੁਲਦਾਦ ਬਈ ਗੱਲ ਤੇ ਕੋਈ ਬੜੀ ਪਹੁੰਚੀ ਦੀ ਕੀਤੀ ਹੈ ਜੀ ਗੱਲ ਨਹੀਂ ਤੇ ਮੇਰੇ ਖਿਆਲ ਅਖਬਾਰ ਦੀ ਤਰਫ ਆਵਾਂ ਫਿਰ ਕਿਹੜੇ ਟਾਈਮ ਬਿਲਕੁਲ ਜੀ ਅਖਬਾਰਦਾਰ ਵੀ ਜਲਸਾ ਔਰ ਜਿਸ ਤਰ੍ਹਾਂ ਜਿਹੜੀ ਬੂਟੀਆਂ ਦੇ ਹਵਾਲੇ ਨਾਲ ਗੱਲਬਾਤ ਹੁੰਦੀ ਹੈ ਤੇ ਬਿਲਕੁਲ ਮੇਰੇ ਖਿਆਲ ਵਿੱਚ ਇਹ ਕੁਦਰਤੀ ਚੀਜ਼ਾਂ ਜਿਹੜੀਆਂ ਹੈ ਨੇ ਨਾ ਦਾ ਇਸਤੇਮਾਲ ਬਹੁਤ ਆਸਾਨ ਹੈ ਔਰ ਅਸਾਂ ਦੀ ਪਹੁੰਚ ਵਿੱਚ ਹੈ ਅਗਰ ਅਸੀਂ ਕਰਾਂ ਤੇ ਖੈਰ ਜੀ ਕੇ ਟੂ ਟਾਈਮਸ ਅਖਬਾਰ ਵਿੱਚ ਜਿਹੜੀਆਂ ਖਬਰਾਂ ਲੱਗੀ ਦੀਆਂ ਨੇ ਉਹ ਥੋੜ੍ਹੀਆਂ ਬਹੁਤ ਅਸੀਂ ਸ਼ੇਅਰ ਕਰ ਸਕਾਂ ਫਰੰਟ ਪੇਜ 'ਤੇ ਜਿਸ ਤਰ੍ਹਾਂ ਮੁਲਕੀ ਹਾਲਾਤ ਚੱਲ ਰਹੇ ਜੀ ਕਰੋਨਾ ਦੇ ਹਵਾਲੇ ਨਾਲ ਗੱਲਬਾਤ ਹੋ ਰਹੀ ਹੈ ਅਤੇ ਜ਼ਿਆਦਾਤਰ ਖਬਰਾਂ ਜਿਹੜੀਆਂ ਹੈ ਨਹੀਂ ਸੀ ਹਵਾਲੇ ਨਾਲ ਹਨ ਔਰ ਕੱਲ੍ਹ ਵਜ਼ੀਰ ਆਜ਼ਮ ਸੋਹਣਾ ਖਿਤਾਬ ਵੀ ਕੀਤਾ ਕੌਮ ਨਾਲ ਅਤੇ ਉਹਨਾਂ ਜੀ ਕਰੋਨਾ ਰਿਲੀਫ ਫੰਡ ਕੇ ਕਿਆਮ ਦਾ ਐਲਾਨ ਕਰੋਨਾ ਰਿਲੀਫ ਫੰਡ ਦੇ ਕਿਆਮ ਵਾਸਤੇ ਉਹਨਾਂ ਐਲਾਨ ਕੀਤਾ ਹੈ ਔਰ ਆਖਦੇ ਜੀ ਕਰੋਨਾ ਵਾਇਰਸ ਰਿਲੀਫ ਟਾਈਗਰ ਫੋਰਸ ਦਾ ਐਲਾਨ ਕਰ ਰਿਹਾ ਹਾਂ ਇਹ ਫੋਰਸ ਫੌਜ ਔਰ ਇੰਤਜ਼ਾਮੀਆ ਕੇ ਸਾਥ ਮਿਲ ਕਰ ਵਬਾ ਕੇ ਫੈਲਾਓ ਕੀ ਸੂਰਤ ਮੇਂ ਮੁਕਾਬਲਾ ਕਰੇਗੀ ਜ਼ਖੀਰਾ ਅੰਦੋਜ਼ੀ ਕਰਨੇ ਵਾਲੋਂ ਕੀ ਵਜ੍ਹਾ ਸੇ ਲੋਕ ਭੂਖ ਸੇ ਮਰੇਂਗੇ ਲੋਕ ਅਫਰਾ ਤਫਰੀ ਕੀ ਵਜ੍ਹਾ ਸੇ ਚੀਜ਼ੇ ਖਰੀਦਣਾ ਸ਼ੁਰੂ ਹੋ ਜਾਤੇ ਹੈ ਇਹ ਜੀ ਵਜ਼ੀਰ ਆਜ਼ਮ ਦਾ ਕੌਮ ਤੋਂ ਖਿਤਾਬ ਆ ਔਰ ਜਿਸ ਤਰ੍ਹਾਂ ਇਸ ਵਿੱਚ ਟਾਸਕ ਫੋਰਸ ਜਿਹੜੀ ਕੀਤੀ ਗਈ ਹੈ ਜੀ ਕਰੋਨਾ ਵਾਇਰਸ ਰਿਲੀਫ ਟਾਈਗਰ ਫੋਰਸ ਤਾਂ ਇਹਨਾਂ ਹੈ ਕਿ ਜੀ ਹਕੂਮਤ ਨਾਲ ਔਰ ਫੌਜ ਨਾਲ ਔਰ ਇੰਤਜ਼ਾਮੀਆ ਨਾਲ ਮਿਲ ਕੇ ਜਿਹੜਾ ਹੈ ਇਹ ਕਰੋਨਾ ਦੇ ਫੈਲਾਓ ਵਾਸਤੇ ਜਿਹੜਾ ਹੈ ਉਸ ਵਿੱਚ ਉਸਦਾ ਮੁਕਾਬਲਾ ਕਰ ਸੀ ਅਤੇ ਇਸ ਹਵਾਲੇ ਨਾਲ ਕੋਈ ਜਾਣਨਾ ਚਾਹੋ ਬਸ ਅੱਛੀ ਗੱਲ ਹੈ ਜੀ ਮੁਕਾਬਲਾ ਕਰੇ ਪੂਰੀ ਕੌਮ ਵੀ ਮੁਕਾਬਲਾ ਕਰ ਰਹੀ ਹੈ ਔਰ ਲੇਕਿਨ ਜਿਹੜੀ ਇਸ ਵਿੱਚ ਜਿਹੜੀ ਗੱਲ ਸੀ ਜ਼ਖੀਰਾਂਦੋਜ਼ੀ ਵਾਲੀ ਅਤੇ ਜ਼ਖੀਰਾਂਦੋਜ਼ੀ ਚਲੋ ਤਾਂ ਕਰੋਨਾ ਆ ਕੇ ਹੁਣ ਥੋੜ੍ਹਾ ਜਿਹਾ ਜਗਾ ਛੋੜਿਆ ਕਿ ਜੀ ਤੁਸੀਂ ਜ਼ਖੀਰਾਂਦੋਜ਼ੀ ਵੀ ਕਰ ਦਿਓ ਜ਼ਖੀਰਾਂਦੋਜ਼ ਵੀ ਹੋ ਵਿੱਚ ਅਸਾਂ ਕੋ ਦੱਸਿਆ ਕਰੋਨੇ ਸੁਣ ਮਿਸਾਲ ਦੇ ਤੌਰ ਤੇ ਦੀਆਂ ਆਪ ਵਜ਼ੀਰ ਆਜ਼ਮ ਸਾਹਿਬ ਆਖਰੇ ਕਿ ਇਹ ਵੀ ਹੋ ਸੀ ਹੋ ਸੀ ਉਹ ਦੱਸ ਰਹੇ ਨੇ ਕਿ ਜੀ ਇਤਨੇ ਇਸ ਨਾਲ ਜਿਹੜਾ ਹੈ ਲੋਕ ਭੁੱਖਾ ਨਾਲ ਮਰ ਸੋ ਤਾਂ ਮਤਲਬ ਜਦ ਤੂੰ ਸਭ ਪਤਾ ਹੈ ਕਿ ਜੀ ਇਹ ਕੰਮ ਹੋ ਸੀ ਤੇ ਇਸ ਵਾਸਤੇ ਵੀ ਕੁਝ ਫੋਰਸ ਜਿਹੜੀ ਹੈ ਤੁਸੀਂ ਆਪਣੀ ਲਾਓ ਕਿ ਇਹ ਜ਼ਖੀਰਾਂਦੋਜ਼ੀਆਂ ਰੋਕੇ ਜੁਲੇ ਇਹ ਤੇ ਰਫੀਕ ਮਾਮੇ ਵਾਲੀ ਖਬਰ ਦਿੱਤੀ ਇਮਰਾਨ ਖਾਨ ਸਾਹਿਬ ਸੁਣ ਕਿ ਖੈਬ ਜ਼ਖੀਰਾਂਦੋਜ਼ੀ ਵੀ ਹੋ ਸੀ ਤੇ ਇਹ ਤਾਂ ਅਸਾਂ ਕੋ ਪਤਾ ਹੁੰਦੀ ਹੈ ਉਹ ਤਾਂ ਕਦੋਂ ਦੀ ਚੱਲਦੀ ਆ ਰਹੀ ਹੈ ਬਿਲਕੁਲ ਅਸਾਂ ਦੀਆਂ ਜੜ੍ਹਾਂ ਵਿੱਚ ਬਹਿ ਗਈ ਹੈ ਜ਼ਖੀਰਾਂਦੋਜ਼ੀ ਤੇ ਇਹ ਹੁਣ ਇਸ ਦਾ ਕੁਝ ਕਰੋ ਸਦੇ ਬਾਬ ਕਰੋ ਕਿ ਇਹ ਜ਼ਖੀਰਾਂਦੋਜ਼ੀ ਜਿਹੜੀ ਹੈ ਇਹ ਕਰਨ ਵਾਲਿਆਂ ਕੋ ਪਕੜੇ ਜੁਲੇ ਔਰ ਬਾਕੀ ਜ਼ਖੀਰਾਂਦੋਜ਼ ਕੋ ਮੇਰੇ ਖਿਆਲ ਦਾਵਤ ਔਰ ਤਬਲੀਗ ਨਾਲੋਂ ਨਹੀਂ ਠੀਕ ਹੋ ਸਕਦਾ ਜ਼ਖੀਰਾਂਦੋਜ਼ ਕੁਝ ਚੀਜ਼ ਹੁੰਦੇ ਨੇ ਉਹਨੇ ਲਾਤੋਂ ਕੇ ਬੂਤ ਹੁੰਦੇ ਹੈ ਨਾ ਉਹ ਬਾਤੋਂ ਸੇ ਨਹੀਂ ਮਾਨਤੇ ਠੀਕ ਉਸ ਵਾਸਤੇ ਸੋ ਕਾਨੂੰਨ ਸਖਤ ਕਰਨੇ ਪੈ ਸਨ ਸੋ ਕੋ ਸਖਤ ਇਕਦਾਮਾਤ ਚਾਣੇ ਪੈ ਸਨ ਤੇ ਬਾਕੀ ਜਿਹੜੀ ਰਹਿਨੁਮਾਈ ਔਰ ਹਦਾਇਤ ਅੱਲਾ ਹੀ ਤਰਫੋਂ ਆਉਂਦੀ ਹੈ ਤਾਂ ਉਹ ਮੇਰਾ ਨਹੀਂ ਖਿਆਲ ਕਿ ਤੁਸੀਂ ਕੋਈ ਜ਼ਖੀਰਾਂਦੋਜ਼ ਕੋ ਸੋਹਣੀਆਂ ਗੱਲਾਂ ਕਰ ਸੋ ਅੱਛੀਆਂ ਗੱਲਾਂ ਕਰ ਸੋ ਤੇ ਉਹ ਆਖਸੀ ਹਾਂ ਬਸ ਮੁਝ ਸੋਹਣੀ ਗੱਲ ਤੁਸਾਂ ਤਾਂ ਮਾੜਾ ਜ਼ਮੀਰ ਹੀ ਜਗਾ ਛੋੜਿਆ ਇਹ ਕੋਈ ਅਮਰ ਸ਼ਰੀਫ ਦਾ ਸਟੇਜ ਸ਼ੋਅ ਤਾਂ ਨਹੀਂ ਕਿ ਇਕਦਮ ਅਚਾਨਕ ਜ਼ਮੀਰ ਜਾਗ ਜੁਲਸ ਯੂਜ਼ ਦਾ ਅਸਤੇ ਅਸਤੇ ਬਿਲਕੁਲ ਲੇਕਿਨ ਇਹ ਹੈ ਕਿ ਜਿਹੜੇ ਹਾਲਾਤ ਅਸੀਂ ਦੇਖ ਰਹੇ ਹਾਂ ਇਸ ਲਈ ਜਿਨ੍ਹਾਂ ਦਾ ਸਾਹਮਣਾ ਆ ਅਸਾਂ ਤੇ ਮੇਰੇ ਖਿਆਲ ਵਿੱਚ ਇਹ ਵੀ ਕਾਫੀ ਹੈ ਕਿ ਥੋੜ੍ਹਾ ਜਿਹਾ ਜਿਹੜਾ ਹੈ ਤੁਸੀਂ ਇਸ ਚੀਜ਼ ਤੋਂ ਵੀ ਡਰਨਾ ਚਾਹੀਦਾ ਹੈ ਕਿ ਇਹ ਵਕਤ ਜਿਹੜਾ ਜੁਲਦਾ ਪਿਆ ਇਸ ਕਿਸ ਵਾਸਤੇ ਤੁਸੀਂ ਡਰਨਾ ਚਾਹੀਦਾ ਮੈਂ ਬਿਲਕੁਲ ਉਹਨਾਂ ਦੇ ਮੈਨੂੰ ਡਰਦਾ ਫਿਰ ਇਹ ਕਿਰਦਾਰ ਅਸਾਂ ਦੇ ਇਰਦ ਗਿਰਦ ਵੀ ਮੌਜੂਦ ਹੈ ਜ਼ਖੀਰਾਂਦੋਜ਼ ਵੀ ਤੁਸੀਂ ਕੋਈ ਆਖਸੀ
ਬਾਜੀ ਜੀ ਮੈਂ ਸੋਹਣੀ ਗੱਲ ਕਰ ਤੁਸੀਂ ਮਿਸਾਲ ਹੀ ਚੱਕ ਨੋ ਕਿ ਆਮ ਜਿਹੜੇ ਦੁਕਾਨਾਂ ਵਾਲੇ ਨੇ ਜਿਹੜੇ ਕਿਰਿਆਨਾ ਸਟੋਰਸ ਵਾਲੇ ਨੇ ਜਾਂ ਜਿਹੜੇ ਮੈਡੀਕਲ ਸਟੋਰਸ ਵਾਲੇ ਨੇ ਹੁਣ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ ਅਗਰ ਇੱਕ ਬੰਦਾ ਜਿੰਦਾ ਕੁਝ ਖਰੀਦਦਾਰੀ ਕਰਨੇ ਆ ਕੁਝ ਬਹੁਤ ਜ਼ਰੂਰਤ ਦੀ ਚੀਜ਼ ਹੈ ਲੇਕਿਨ ਉਸਦੀ ਕੀਮਤ ਜਿਹੜੀ ਇਤਨੀ ਰੱਖੀ ਗਈ ਹੈ ਕਿ ਮਤਲਬ ਨਾ ਕੋਈ ਪੁੱਛਣੇ ਵਾਲਾ ਨਾ ਕੋਈ ਪਤਾ ਕਰਨੇ ਵਾਲਾ ਕਿ ਜੀ ਜਿਹੜੇ ਲੋਕ ਆਮ ਜਿਹੜੇ ਘਰਾਂ ਵਿੱਚ ਹੁਣ ਜ਼ਾਹਿਰ ਖਾਣਾ ਪੀਣਾ ਤੇ ਚੱਲ ਰਿਹਾ ਹੀ ਹੈ ਉਹ ਸਭ ਛੋੜਤੇ ਨਹੀਂ ਆਗਤੇ ਇੱਕ ਅਦੁਕਾ ਜਿਹੜਾ ਜੁਲਦੇ ਦੁਕਾਨਾਂ ਜਾਂ ਕਿਰਿਆਨਾ ਸਟੋਰ ਹੈ ਲੇਕਿਨ ਬਾਹਰ ਜਿਹੜੀਆਂ ਚੀਜ਼ਾਂ ਦੀ ਕੀਮਤਾਂ ਹੈ ਉਹ ਇਨਸਾਨ ਵਾਸਤੇ ਬੜਾ ਮੁਸ਼ਕਲ ਹੋਏਦਾ ਇਹ ਚੀਜ਼ਾਂ ਵੀ ਅਤੇ ਨਾਲ ਇਹ ਇਮਰਾਨ ਖਾਨ ਸੋਹਣੇ ਵੀ ਆਖਿਆ ਕਿ ਜੀ ਲੋਕ ਅਫਰਾ ਤਫਰੀ ਕੀ ਵਜ੍ਹਾ ਸੇ ਚੀਜ਼ਾਂ ਖਰੀਦਣਾ ਸ਼ੁਰੂ ਹੋ ਜਾਂਦੇ ਹੈ ਇਹ ਵੀ ਅਸਾਂ ਦੇ ਅੰਦਰ ਇੱਕ ਬੜਾ ਜੁੜੀ ਹੈ ਕਿਆ ਬਾਤ ਹੈ ਇਸ ਵਿੱਚ ਵੀ ਅਸੀਂ ਸਫਿਆਵਲ ਦੇ ਅਦਾਕਾਰ ਅਦਾਕਾਰ ਮੈਂ ਕੀਆਂ ਜੁੜੇ ਔਰ ਗੱਲ ਇਹ ਹੈ ਕਿ ਅਸੀਂ ਸਫਿਆ ਅਵਲ ਦੇ ਅਸਾਂ ਵਿੱਚ ਅਦਾਕਾਰ ਮੌਜੂਦ ਹਨ ਜਾਂ ਕਲਾਕਾਰ ਮੌਜੂਦ ਹਨ ਜੇ ਕਿ ਹਲਕੀ ਜਿਹੀ ਆਵਾਜ਼ ਚੱਲੇ ਤਾਂ ਉਹ ਫਿਰ ਬਿਲਕੁਲ ਜਿਹੜਾ ਹੈ ਨਾ ਭੁੱਲ ਜੁਲਦੇ ਹਨ ਚੀਨੀ ਮਹਿੰਗੀ ਅਗਰ ਹੋਵੇ ਤਾਂ ਬੋਰੀਆਂ ਨਹੀਂ ਬੋਰੀਆਂ ਆਣ ਕੇ ਸਟਾਕ ਕਰਕੇ ਇਨਸਾਨ ਕੇ ਜਾਣਾ ਆਖੇ ਕਿ ਰਹੀ ਬਸ ਹੁਣ ਅੱਗੇ ਪਤਾ ਨਹੀਂ ਦੁਨੀਆਂ ਮੁੱਕਣਾ ਲਈ ਹੈ ਕਿ ਹੋਣਾ ਹਾਲ ਹੈ ਤਾਂ ਅਜਿਹੇ ਲੋਕਾਂ ਵਾਸਤੇ ਅਸੀਂ ਇਹੀ ਆਖਸਾਂ ਜੀ ਕਿ ਤੁਸੀਂ ਜਿਹੜੇ ਅਗਰ ਤੁਸਾਂ ਦੇ ਮਹੀਨੇ ਦੀ 5 ਕਿਲੋ ਚੀਨੀ ਲੱਗਦੀ ਆ ਅਸੀਂ ਟੱਬਰਾਂ ਦੀ ਠੀਕ ਹੈ ਬੇਗਮਾਤ ਹਨ ਉਹ ਤਾਂ ਸਭ ਤੋਂ ਜ਼ਿਆਦਾ ਵਿਚਾਰੀਆਂ ਟੈਨਸ਼ਨ ਵਿੱਚ ਵੀ ਆ ਗਈਆਂ ਆਤੀਆਂ ਬਸ ਹਰ ਥੋੜ੍ਹੀ ਦੇਰ ਬਾਅਦ ਕੁਝ ਨਾ ਕੁਝ ਖਾਣਾ ਕੁਝ ਚਾਹੀਦਾ ਹੁੰਦਾ ਹੈ ਜਦ ਕਹਦੇ ਮੈਂ ਕੋਈ ਜ਼ਰਾ ਚਿਪਸ ਬਣਾ ਦਿਓ ਜਨਕਾਂ ਦਾ ਪਿਆ ਤਾਂ ਜ਼ਰਾ ਜੀ ਚਾਹ ਬਣਾ ਦੇ ਥੋੜ੍ਹੀ ਜਿਹੀ ਫਿਰ ਥੋੜ੍ਹੀ ਦਵਾ ਦੇ ਅਗਰ ਥੋੜ੍ਹਾ ਜਿਹਾ ਉਸ ਵਿੱਚ ਕਾਫੀ ਆਪਣਾ ਕਾਹਵਾ ਬਣਾ ਦੇ ਤਾਂ ਵੀ ਨਿੰਬੂ ਵੀ ਪਾ ਦੇ ਵਿਟਾਮਿਨ ਸੀ ਵੀ ਜ਼ਰੂਰੀ ਹੈ ਉਹ ਜਿਹੜੀ ਖਿਦਮਤਾਂ ਵਿੱਚ ਲੱਗੀ ਦੀ ਉਹ ਆਪਣਾ ਆਪ ਭੁੱਲ ਹੀ ਰਹੀ ਹੈ ਉਸਕੋ ਭਾਂਡੇ ਧੋਣਾ ਸੀ ਫੁਰਸਤ ਨਹੀਂ ਮਿਲ ਰਹੀ ਤਾਂ ਉਹ ਸੈਨੇਟਾਈਜ਼ਰ ਨਾਲ ਹੱਥ ਕੇ ਧੋਸੀ ਵਿਚਾਰੀ ਅਤੇ ਤੁਸੀਂ ਕੋਸ਼ਿਸ਼ ਕਰੋ ਕਿ ਜਿਹੜੇ ਘਰਾਂ ਵਿੱਚ ਖਵਾਤੀਨ ਹਨ ਉਹਨਾਂ ਨਾਲ ਹੱਥ ਵਟਾਓ ਕੰਮ ਕਾਜ ਵਿੱਚ ਵੀ ਹੱਥ ਵਟਾਓ ਇਹਨਾਂ ਕੇ ਅਲੱਗ ਜ਼ਿਆਦਾਤਰ ਕੰਮ ਇਹੀ ਹੋ ਰਿਹਾ ਕਿ ਜੀ ਖਵਾਤੀਨ ਵਿਚਾਰੀਆਂ ਘਰਾਂ ਵਿੱਚ ਵੀ ਖਿਦਮਤ ਵਿੱਚ ਲੱਗੀ ਦੀਆਂ ਹਾਲਾਂਕਿ ਵਿਚਾਰੀ ਨਾ ਆਖਦੇ ਅਸੀਂ ਇਹ ਮੁਨਾਸਿਬ ਲਫਜ਼ ਨਹੀਂ ਦੇਖੇ ਜੁਲੇ ਤਾਂ ਘਰਾਂ ਦੀ ਰੌਣਕ ਉਹਨਾਂ ਨਾਲ ਹੀ ਹੈ ਘਰਾਂ ਦੀ ਮਲਕਾ ਹੁੰਦੀ ਹੈ ਜਨਾਬ ਜਿਹੜੀ ਘਰਾਂ ਦੀ ਨਾ ਹੁਣ ਅਸਲ ਵਿੱਚ ਉਹਨੂੰ ਸੁਣ ਵੀ ਦੇਖੋ ਘਰਾਂ ਵਾਲਿਆਂ ਸੁਣ ਵੀ ਤਾਂ ਆਦਿ ਕੀਤੇ ਦਾ ਹੁੰਦਾ ਨਾ ਜਿਹੜੀ ਮਾਂ ਹੈ ਵਾਈਫ ਹੈ ਤੇ ਉਹਨਾਂ ਸੁਣ ਇਤਨਾ ਆਦਿ ਕੀਤੇ ਦਾ ਹੁੰਦਾ ਆਪਣੀ ਫੈਮਿਲੀ ਕੋ ਆਪਣਾ ਕੇ ਆਉਣ ਉਹ ਐਡਿਕਸ਼ਨ ਹੈ ਕਿਸਮ ਦੀ ਤੇ ਉਸ ਬਗੈਰ ਅਸੀਂ ਜਿਹੜਾ ਹੈ ਕੱਪ ਵੀ ਚਾਹ ਕੇ ਚਾਹ ਦਾ ਉੱਥੇ ਨਾ ਰੱਖਦੇ ਇੱਧਰ ਉੱਧਰ ਲੇਕਿਨ ਹੁਣ ਆਪ ਤੁਸੀਂ ਘਰ ਬਹਿੰਦੇ ਹੋ ਤੇ ਕੰਮ ਵੀ ਕਰੋ ਨਾਲ ਨਾਲ ਬਿਲਕੁਲ ਕਾਲ ਆ ਤੈਨ ਜੀ ਜੀ ਕਾਲ ਚੱਕਿੰਦੇ ਆ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਵਰਹਿਮਤੁਲਲਾਹ ਵਰਕਾਤਹੂ ਮੇਰਾ ਵਾਜਬੁਲ ਇਸਲਾਮ ਪਾਕਿਸਤਾਨ ਫਲੈਗ ਔਰ ਮੇਰੇ ਸਰ ਕਾਮਰਾਨ ਮੇਰੇ ਤਮਾਮ ਸੀਐਮ ਦੇ ਹਾਜ਼ਰਾਤ ਔਰ ਮੇਰੇ ਤਮਾਮ ਕੇਟੂ ਦੇ ਕਾਰਕੁਨ ਬਿਲਖਸੂਸ ਫੋਟੋਗ੍ਰਾਫਰਾਂ ਸਾਹਿਬਾਨ ਔਰ ਮੇਰੀ ਪਿਆਰੀ ਬੇਟੀ ਨੌਸ਼ੀਨ ਨਾ ਬੇਟਾ ਸੈਫ ਸਾਹਿਬ ਅੱਲਾਹ ਆਪ ਤੋਂ ਸਲਾਮਤ ਰੱਖਿਆ ਅਸਲਾਮ ਵਾਲੇਕੁਮ ਵਰਹਿਮਤੁਲਲਾਹ ਵਰਕਾਤਹੂ ਵਾਲੇਕੁਮ ਅਸਲਾਮ ਵਰਹਿਮਤੁਲਲਾਹ ਵਬਰਕਾਤਹੂ ਕੀ ਹਾਲ ਹੈ ਆਜੀ ਸਾਹਿਬ ਠੀਕ ਠਾਕ ਹੋ ਬਿਲਖਸੂਸ ਆਇਮਾ ਕਰਾਮ ਉਲਮਾ ਦੀਨ ਨੂੰ ਇਲਤਜਾ ਕਰਾਂਗਾ ਖੁਦਾਰਾ ਬਾਹਰ ਨਿਕਲੋ ਦੌਰ ਕਾਤ ਮਾਲ ਨਫਰ ਦਸਤਖਤ ਪੜੋ ਔਰ ਆਪਣੇ ਗੁਨਾਹ ਦੀ ਮਾਫ਼ੀ ਮੰਗੋ ਔਰ ਤਮਾਮ ਪਾਕਿਸਤਾਨ ਦੀ ਆਵਾਮ ਨੂੰ ਵੀ ਇਲਤਜਾ ਕਰਾਂ ਖੁਦਾਰਾ ਜਿਹੜੀ ਖਾਲਸਾ ਰਾਤ ਦਿਨ ਤੁਹਾਨੂੰ ਟੀਵੀ ਆਪਣੀ ਖਿਦਮਾਤ ਪੇਸ਼ ਕਰ ਰਿਹਾ ਰਾਤ ਦਿਨ ਤੁਹਾਡੇ ਅੱਗੇ ਇਲਤਜਾਵਾਂ ਕਰ ਰਿਹਾ ਇਸ 'ਤੇ ਅਮਲ ਕਰੋ ਬਿਲਕੁਲ ਬਿਲਕੁਲ ਜੀ ਇਹਤਿਆਤ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ ਅੱਛਾ ਇਹ ਦੱਸੋ ਕਿ ਘਰ ਇਸ ਲਈ ਜ਼ਾਹਿਰ ਬੱਚਿਆਂ ਦੀਆਂ ਵੀ ਛੁੱਟੀਆਂ ਚੱਲ ਰਹੀਆਂ ਹਨ ਜਿਹੜੇ ਲੋਕ ਹੈਨ ਘਰਾਂ ਦੇ ਅੰਦਰ ਹੈਨ ਅਤੇ ਤੁਸੀਂ ਵੀ ਕੀ ਐਕਟੀਵਿਟੀਜ਼ ਹੁੰਦੀਆਂ ਹਨ ਬੱਚਿਆਂ ਦੀ ਕੀ ਐਕਟੀਵਿਟੀਜ਼ ਹੁੰਦੀਆਂ ਹਨ ਕੀ ਕਰਦੇ ਹੋ ਪੂਰਾ ਦਿਨ ਕਿਸ ਤਰ੍ਹਾਂ ਗੁਜ਼ਰਦਾ ਹੈ ਬੇਟਾ ਮੇਰਾ ਤੇ ਪ੍ਰੋਗਰਾਮ ਜਿਹੜਾ ਕਿ ਕੋਰੋਨਾ ਵਾਇਰਸ ਤੋਂ ਪਹਿਲੇ ਸੀ ਮੇਰਾ ਤੇ ਪ੍ਰੋਗਰਾਮ ਉਹ ਹੀ ਹੈ ਫਿਲਹਾਲ ਮੈਂ ਤੇ ਉਸੇ ਤੇ ਆਪਣੇ ਅਮਲ ਕਰ ਰਿਹਾ ਰਹੇ ਬੱਚੇ ਖਾ ਪੀ ਰਹੇ ਨੇ ਕ੍ਰਿਕਟ ਵੀ ਖੇਡ ਰਹੇ ਨੇ ਫੁੱਟਬਾਲ ਵੀ ਖੇਡ ਰਹੇ ਨੇ ਵੇਟਿੰਗ ਸਭ ਕੁਝ ਕਰ ਰਹੇ ਨੇ ਤੇ ਉਹਨਾਂ ਦੀ ਮਾਮਾ ਭਾਂਡੇ ਧੋ ਧੋ ਕੇ ਥੱਕ ਗਈਆਂ ਨੇ ਖੈਰ ਇਹ ਤੇ ਹੈ ਜ਼ਾਹਿਰ ਇੱਕ ਘਰੇ ਦਾ ਨਿਜ਼ਾਮ ਵੀ ਹੈ ਜਿਸ ਤਰ੍ਹਾਂ ਚੱਲਦਾ ਹੈ ਜੀ ਫੈਮਿਲੀ ਨਾਲ ਲੇਕਿਨ ਇਹ ਬੜੀ ਅੱਛੀ ਗੱਲ ਹੈ ਕਿ ਸਾਰੇ ਹੈ ਕਿ ਦੂਏ ਨਾਲ ਬਹਿਣੇ ਦਾ ਗੱਪਸ਼ਪ ਕਰਨੇ ਦਾ ਬਹਿ ਕੇ ਨਾਲ ਖਾਣੇ ਪੀਣੇ ਦਾ ਮੌਕਾ ਪਿਆ ਮਿਲਦਾ ਹੈ ਮੈਂ ਅੱਲਾਹ ਤਬਾਰਕ ਤਾਲਾ ਦਾ ਅੱਗੇ ਤੋਬਾ ਇਸਤਗਫਾਰ ਕਰਨਾ ਜੀ ਉਹਦੇ ਵੀ ਅੱਲਾਹ ਅੱਗੇ ਇੰਤਜ਼ਾਰ ਕਰਨਾ ਕਿ ਮੇਰੇ ਮਾਲਕ ਤੂੰ ਇੱਕ ਐਸਾ ਜਿਹਾ ਵਕਤ ਸਾਨੂੰ ਅਤਾ ਫਰਮਾਇਆ ਹੈ ਕਿ ਸਾਰੇ ਘਰ ਦੇ ਫਰਾਦ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਬਹਿ ਜਾਂਦੇ ਨੇ ਉਹਨਾਂ ਦੇ ਕਿਸੇ ਨੂੰ ਆਪਣੇ ਆਪਣੇ ਮੋਬਾਈਲ ਤੇ ਫੁਰਸਤ ਨਹੀਂ ਸੀ
ਬਿਲਕੁਲ ਬਿਲਕੁਲ ਪਰੇਸ਼ਾਨੀ ਹੈ, ਲੇਕਿਨ ਉਸ ਨਾਲ ਕੁਝ ਅੱਛੀਆਂ ਚੀਜ਼ਾਂ ਵੀ ਜਿਹੜੀਆਂ ਹੈ ਉਹ ਸਾਹਮਣੇ ਆ ਰਹੀਆਂ ਤੇ ਖੈਰ ਬਹੁਤ ਅੱਛਾ ਲੱਗਿਆ ਤੁਸੀਂ ਪ੍ਰੋਗਰਾਮ ਵਿੱਚ ਸ਼ਾਮਿਲ ਹੋਏ ਹੋ, ਹਮੇਸ਼ਾ ਦੀ ਤਰ੍ਹਾਂ ਦੁਆਵਾਂ ਵੀ ਦਿੱਤੀਆਂ ਔਰ ਗੱਲਬਾਤ ਵੀ ਕੀਤੀ, ਬਹੁਤ ਸ਼ੁਕਰੀਆ ਜੀ। ਹਾਂਜੀ ਅਸਰ ਸਾਹਿਬ ਅਸਰ ਨਾਲ ਮੌਜੂਦ ਹੈ ਤੇ ਖੈਰ ਇਹਨਾਂ ਵੀ ਆ ਹੈ ਕਿ ਜੀ ਖਵਾਤੀਨ ਜੁੜੀਆਂ ਹੈ ਨਾ ਉਹ ਜ਼ਾਹਿਰ ਭਾਂਡੇ ਵਿਚਾਰੀਆਂ ਧੋਣੀਆਂ ਹਨ, ਖਾਣਾ ਪਕਾਉਣੇ ਵੀ ਲੱਗੀਆਂ। ਖੈਰ ਮੈਂ ਤਾਂ ਤਾਂ ਹੀ ਆਸਾਂ ਨਾ ਜ਼ਾਹਿਰ ਹੈ ਉਹਨਾਂ ਵਿਚਾਰੀਆਂ ਵੀ ਥੋੜ੍ਹਾ ਜਿਹਾ ਟਾਈਮ ਥਾਣਾ ਚਾਹੀਦਾ ਆਰਾਮ ਦਾ ਵੀ। ਖੈਰ ਅੱਗੇ ਵਧਦੇ ਹਾਂ, ਇੱਕ ਹੋਰ ਖਬਰ ਜਿਸ ਤਰ੍ਹਾਂ ਜ਼ਖੀਰਾ ਅੰਦੋਜ਼ੀ ਦੇ ਹਵਾਲੇ ਨਾਲ ਗੱਲ ਹੁੰਦੀ ਹੈ ਤੇ ਮਹਿਮੂਦ ਖਾਨ ਜਿਹੜੇ ਵਜ਼ੀਰ ਆਲਮ ਜੀ KPK ਦੇ, ਉਹਨਾਂ ਵੀ ਆਖਿਆ ਕਿ ਜ਼ਖੀਰਾ ਅੰਦੋਜ਼ੀ ਔਰ ਮਸਨੂਈ ਕਿੱਲਤ ਪੈਦਾ ਕਰਨੇ ਕੀ ਇਜਾਜ਼ਤ ਨਹੀਂ ਦੇਂਗੇ। ਜ਼ਿਲ੍ਹੇ ਇੰਤਜ਼ਾਮੀਆ ਔਰ ਦੀਗਰ ਮੁਤਲਕਾ ਇਦਾਰੋਂ ਕੋ ਐਸੇ ਅਨਾਸਰ ਪਰ ਕੜੀ ਨਜ਼ਰ ਰੱਖਣੇ ਕੇ ਲੀਏ ਪੂਰੀ ਤਰ੍ਹਾਂ ਮੁਤਹਰਕ ਕਰ ਦਿਆ ਗਿਆ ਹੈ। ਇਸ ਵਕਤ ਇਸ ਮੁਸ਼ਕਿਲ ਵਕਤ ਮੇਂ ਨਾਜਾਇਜ਼ ਮੁਨਾਫਾਖੋਰੀ ਔਰ ਜ਼ਖੀਰਾ ਅੰਦੋਜ਼ੀ ਮੇਂ ਮੁਲਵਿਸ ਅਨਾਸਰ ਕੇ ਸਾਥ ਆਹਨੀ ਹਾਥੋਂ ਸੇ ਨਿਮਟਾ ਜਾਏਗਾ ਜੀ। ਜ਼ਿਲ੍ਹੇ ਇੰਤਜ਼ਾਮੀਆ ਸੁਣ ਔਰ ਮੁਤਲਕਾ ਇਦਾਰਿਆਂ ਸੁਣ ਜਿਹੜਾ ਹੈ ਕੁਝ ਨਜ਼ਰ ਰੱਖਣੀ ਸ਼ੁਰੂ ਕਰ ਛੋੜੀ ਹੈ ਜੀ, ਬੜੀ ਖੁਸ਼ਾਇਨ ਗੱਲ ਹੈ। ਜਿਸ ਤਰ੍ਹਾਂ ਮੈਂ ਬਸ ਦੇਖੋ ਹੁਣ ਇਹ ਅੱਲਾ ਕਰੇ ਔਰ ਬਸ ਅਸੀਂ ਤਕਰੀਬਨ ਅੱਲਾ ਕਰੇ ਤੇ ਹੀ ਚੱਲ ਰਹੇ ਹਾਂ ਕਿ ਅੱਲਾ ਹੀ ਕਰੇ ਤੇ ਆਪ ਵੀ ਮੁਝ ਕੁਝ ਕਰਨਾ ਤੇ ਉਹ ਆਪ ਤਕਰੀਬਨ ਜਿਹੜੇ ਇਤਨੇ 70 ਪਲੱਸ ਸਾਲ ਜਿਹੜੇ ਹੋ ਗਏ ਹਨ ਆਪ ਕਰਨ ਦੀਆਂ ਚੀਜ਼ਾਂ ਅਸਾਂ ਨਹੀਂ ਕੀਤੀਆਂ ਤੇ ਆਹ ਤਿੰਨ ਜੀ ਕਿਤਾਬ ਦੇ ਸੈਗਮੈਂਟ ਦੀ ਤਰਫ ਜੁਲਦੇ ਰਹੋ, ਗੱਲਾਂ ਆਪਣੀਆਂ ਘੱਟ ਕਰ ਛੋੜੋ ਤੇ ਠੀਕ ਹੈ ਜੀ, ਗੱਲਾਂ ਘੱਟ ਕਰ ਛੋੜਦੇ ਆ। ਸਾਰੀ ਖਬਰਾਂ ਜਿਹੜੀਆਂ ਹਨ ਕਰੋਨਾ ਦੇ ਹਵਾਲੇ ਨਾਲ ਹੀ ਹਨ ਔਰ ਬਸ, ਲੇਕਿਨ ਇਸ ਵਿੱਚ ਵੀ ਬੜੀਆਂ ਗੱਲਾਂ ਹਨ ਕਰਨ ਦੀ, ਹਾਲਾਂਕਿ ਇਹ ਬੇਸਿਕਲੀ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਇਹ ਜ਼ਖੀਰਾ ਅੰਦੋਜ਼ੀ ਹੈ ਜਾਂ ਔਰ ਇਸ ਤਰ੍ਹਾਂ ਜਿੰਨੇ ਇਸ਼ੂਜ਼ ਹਨ, ਬੇਸਿਕਲੀ ਇਹ ਹਨ ਕਰੋਨਾ ਜਿਨ੍ਹਾਂ ਕੋ ਅਸਾਂ ਸਪਰੇਅ ਕਰਨਾ ਹੈ, ਅਸਾਂ ਮਾਰਨਾ ਹੈ, ਖਤਮ ਕਰਨਾ ਹੈ ਔਰ ਉਹ ਸਪਰੇਅ ਉਸੀ ਕਾਨੂੰਨ ਦੇ ਕੋ ਲਾਗੂ ਕਰਨਾ ਦੇ ਥਰੂ ਔਰ ਜਿਹੜਾ ਜ਼ੋਰਾਵਰ ਹੈ ਉਸਕੋ ਕਟਹਿਰੇ ਵਿੱਚ ਆਣਨਾ ਆਣ ਕੇ ਤਾਂ ਇਹ ਵਾਇਰਸ ਮੁਕਸਨ ਤੇ ਮੇਰੇ ਖਿਆਲ ਹੈ ਇਸ ਤੋਂ ਪਹਿਲੇ ਕਿ ਲੇਟ ਹੋਵਾਂ। ਬਿਲਕੁਲ ਜੀ, ਸੈਗਮੈਂਟ ਵੀ ਹੈ ਨਾ ਸਾਡੇ ਪ੍ਰੋਗਰਾਮ ਵਿੱਚ, ਤੁਸੀਂ ਜਿਸ ਤਰ੍ਹਾਂ ਪਤਾ ਅਸੀਂ ਤੁਸੀਂ ਖੁਸ਼ ਰੱਖਣਾ ਚਾਹੁੰਦੇ ਹਾਂ ਔਰ ਤੁਸੀਂ ਦੀ ਜਿਹੜੀ ਤਵੱਜੋ ਹੈ ਤੁਸੀਂ ਦੇ ਥੋੜ੍ਹਾ ਜਿਹਾ ਟਾਈਮ ਹੈ ਅਸਾਂ ਨਾਲ ਉਹ ਅਸੀਂ ਚਾਹੁੰਦੇ ਕਿ ਅੱਛਾ ਗੁਜ਼ਰੇ ਅਤੇ ਇਸੇ ਹਵਾਲੇ ਨਾਲ ਜਿਸ ਤਰ੍ਹਾਂ ਅਸੀਂ ਆਖਦੇ ਹਾਂ ਕਿ ਕਾਫੀ ਸਾਰੇ ਲੋਕ ਘਰਾਂ ਦੇ ਅੰਦਰ ਬੈਠੇ ਦੇਣ ਅਤੇ ਕਾਫੀ ਸਾਰੀ ਐਕਟੀਵਿਟੀਜ਼ ਕਰ ਰਹੇ ਆਉਂਦੇ, ਲੇਕਿਨ ਕੁਝ ਲੋਕਾਂ ਜਿਹੜਾ ਹੈ ਕਿਤਾਬਾਂ ਪੜ੍ਹਨੇ ਦਾ ਵੀ ਸ਼ੌਕ ਹੁੰਦਾ ਹੈ ਅਤੇ ਜਿਹਨਾਂ ਹੈ ਸ਼ੌਕ ਔਰ ਜਿਹਨਾਂ ਨਹੀਂ ਉਹਨਾਂ ਵਾਸਤੇ ਜਿਹੜਾ ਹੈ ਅਸਾਂ ਦਾ ਇੱਕ ਸੈਗਮੈਂਟ ਹੁੰਦਾ ਜੀ ਕਿਤਾਬ ਦੇ ਹਵਾਲੇ ਨਾਲ, ਅਤੇ ਆਓ ਦੇਖਦੇ ਹਾਂ ਅੱਜ ਮਾਜਿਦ ਸਾਹਿਬ ਕਿਹੜੀ ਕਿਤਾਬ ਨਾਲ ਤਾਰਫ ਕਰਵਾਉਂਦੇ ਨੇ ਅਤੇ ਦੇਖਦੇ ਹਾਂ ਕਿਤਾਬ ਇੱਕ ਹਜ਼ਾਰੇ ਦੀ। ਨੌਸ਼ੀਨ ਸਾਹਿਬਾ ਅਤੇ ਸੈਫ ਰਹਿਮਾਨ ਸਾਹਿਬ, ਤੁਹਾਨੂੰ ਦੋਵਾਂ ਦਾ ਬਹੁਤ ਬਹੁਤ ਸ਼ੁਕਰੀਆ। ਸੈਗਮੈਂਟ ਹੈ ਇੱਕ ਕਿਤਾਬ ਹਜ਼ਾਰੇ ਦੀ, ਅਤੇ ਮੈਂ ਤੁਹਾਨੂੰ ਦਾ ਮੇਜ਼ਬਾਨ ਮਾਜਿਦ ਸ਼ਾਹ। ਦੇਖਣੇ ਹਾਂ ਅਤੇ ਆਏ ਹਾਂ ਕਿ ਦੇਖਾਂ ਕਿ ਕਣਕ ਕੇ ਜੀ ਇਹ ਬਾਰਿਸ਼ਾਂ ਪਈਆਂ ਹੁੰਦੀਆਂ ਖਰਾਬ ਤਾਂ ਨਹੀਂ ਹੋਈ, ਅਤੇ ਨਾਲ ਹੀ ਕਿਤਾਬ ਵੀ 'ਚ ਆਉਂਦੀ ਹੈ ਕਿ ਤੁਸੀਂ ਇਸ ਦਾ ਕੋਈ ਤਾਰਫ ਪੇਸ਼ ਕਰਾਂ। ਅਤੇ ਇਸ ਕਿਤਾਬਾਂ ਦਾ ਤਾਰਫ ਜ਼ਰਾ ਥੋੜ੍ਹਾ ਜਿਹਾ ਮੇਰੇ ਵਾਸਤੇ ਮੁਸ਼ਕਿਲ ਇਸ ਵਜ੍ਹਾ ਨਾਲ ਆ ਕਿ ਬਹੁਤ ਸਾਰੇ ਦੋਸਤ ਆਖਦੇ ਕਿ ਤੁਸੀਂ ਆਪ ਵੀ ਲਿਖਦੇ ਹੋ ਅਤੇ ਕਦੇ ਕਿਸੇ ਆਪਣੀ ਕਿਤਾਬਾਂ ਦਾ ਵੀ ਤਾਰਫ ਪੇਸ਼ ਕਰੋ, ਅਤੇ ਬੜਾ ਅਜੀਬ ਜਿਹਾ ਲੱਗਦਾ ਹੈ ਕਿ ਤੁਸੀਂ ਆਪਣੀ ਕਿਤਾਬਾਂ ਦਾ ਆਪ ਤਾਰਫ ਪੇਸ਼ ਕਰਦੇ ਹੋ। ਲੇਕਿਨ ਮੈਂ ਆਪਣੀ ਪਹਿਲੀ ਹਿੰਦਕੋ ਦੀ ਕਿਤਾਬ ਦੁਰਸ਼ਾਈ, ਇਹ ਨਜ਼ਮ ਅਤੇ ਨਸਰ ਦੀ ਕਿਤਾਬ ਹੈ। ਹਿੰਦਕੋ ਨਜ਼ਮ ਅਤੇ ਹਿੰਦਕੋ ਨਸਰ ਦੀ ਕਿਤਾਬ, ਇਸ ਦਾ ਇੰਤਖਾਬ ਮੈਂ ਇਸ ਵਜ੍ਹਾ ਨਾਲ ਕੀਤਾ ਹੈ ਕਿ ਇਸ ਨਾਲ ਇੱਕ ਮੇਰਾ ਖਾਸ ਤਜਰਬਾ ਵਾਬਸਤਾ ਹੈ ਕਿ ਜਿਸ ਵੇਲੇ ਮੈਂ 2014 'ਚ ਹਿੰਦਕੋ ਲਿਖਣੀ ਸ਼ੁਰੂ ਕੀਤੀ, ਮੈਂ ਕੁਝ ਹਿੰਦਕੋ ਦੇ ਅਫਸਾਨੇ ਲਿਖੇ, ਅਤੇ ਮੈਂ ਦੇਖਿਆ ਉਸ ਤੋਂ ਪਹਿਲੇ ਮੇਰੀ ਜ਼ਾਹਿਰ ਉਰਦੂ ਦੀਆਂ ਕਿਤਾਬਾਂ ਆ ਗਈਆਂ ਹੀ ਆ ਅਫਸਾਨਿਆਂ ਦੀਆਂ, ਅਤੇ ਉਹ ਮੈਂ ਦੇਖਿਆ ਕਿ ਹਿੰਦਕੋ 'ਚ ਮੈਂ ਲਿਖ ਕੇ ਉਹ ਮਜ਼ਾ ਨਹੀਂ ਆਉਂਦਾ ਆ, ਹਿੰਦਕੋ 'ਚ ਉਹ ਰਵਾਨੀ ਨਹੀਂ ਨਜ਼ਰ ਆਉਂਦੀ ਹੈ। ਅਤੇ ਵੈਸੇ ਮੇਰੇ ਦਿਲੇ 'ਚ ਖਿਆਲ ਪੈਦਾ ਹੋਇਆ ਕਿ ਮੈਂ ਇਹ ਦੇਖਾਂ ਕਿ ਹਿੰਦਕੋ 'ਚ ਇਤਨੀ ਵਸਤ ਹੈ ਵੀ ਕਿ ਇਸ 'ਚ ਕੋਈ ਨਵਾਂ ਤਜਰਬਾ ਹੋ ਕੇ ਜਾਂ ਜਿਹੜਾ ਆਲਮੀ ਸਤ੍ਹਾ 'ਤੇ ਅਦਬ ਤਖਲੀਕ ਹੁੰਦਾ ਉਸ 'ਤੇ ਕੋਈ ਤਰਾਜਮ ਹੋ ਕਨ, ਇਹ ਇੱਕ ਮਾਂ ਥੋੜ੍ਹੀ ਜਿਹੀ ਗਲਤ ਫਹਿਮੀ ਪੈਦਾ ਹੋਈ। ਅਤੇ ਉਸ ਤੋਂ ਬਾਅਦ ਮੈਂ ਕੋਸ਼ਿਸ਼ ਕੀਤੀ ਕਿ ਮੈਂ ਇੱਕ ਇੱਕ ਜੁਮਲਾ ਲਿਖਦਾ ਰਿਹਾ, ਨਸਰ ਦਾ ਜੁਮਲਾ ਮੈਂ ਲਿਖਿਆ, ਫਿਰ ਥੋੜ੍ਹਾ ਜਿਹਾ ਉਸਾ ਬਿਹਤਰ ਕੀਤਾ, ਜਿਸ ਤਰੀਕੇ 'ਤੇ ਅਦਬੀ ਨਸਰ ਪਾਰੇ ਹੁੰਦੇ ਨੇ ਉਸ ਤਰ੍ਹਾਂ ਲਿਖਣੇ ਸ਼ੁਰੂ ਕੀਤੇ, ਜਦੀਦ ਨਜ਼ਮ ਲਿਖੀ, ਨਸਰੀ ਨਜ਼ਮ ਲਿਖੀ ਔਰ ਮੁਖਤਲਿਫ ਅਸਨਾਫ ਵਿੱਚ ਮੈਂ ਤਬਾ ਅਜ਼ਮਾਈ ਕੀਤੀ ਆਪਣੀ ਤਰਫ, ਔਰ ਇਹ ਤਬਾ ਅਜ਼ਮਾਈ ਨਾਜ਼ਰੀਨ ਕੋਈ ਤਕਰੀਬਨ 3 ਸਾਲ ਕਾਇਮ ਰਹੀ, ਔਰ ਇਸ ਵਿੱਚ ਬਾਕੀ ਕਾਗਜ਼ਾਂ ਦੇ ਦੱਥਿਆਂ ਤੋਂ ਇਲਾਵਾ 3 ਵੱਡੇ ਰਜਿਸਟਰ ਮੇਰੇ ਕੋਲ ਤਿਆਰ ਹੋ ਕੇ।
ਤੇ ਉਹ ਜਿਸਲੇ ਚੀਜ਼ਾਂ ਮੈਂ ਇਕੱਠੀਆਂ ਕਰਨਾ ਆ ਪਿਆ, ਹਾਲਾਂਕਿ ਮੈਂ ਤਿਆਰ ਅਫਸਾਨਿਆਂ ਦੀ ਕਿਤਾਬ ਪਿਆ ਕਰਨਾ ਆ, ਅਤੇ ਮੈਂ ਆਪਣੇ ਕੁਝ ਪਿਆਰਿਆਂ ਦੋਸਤਾਂ ਨਾਲ ਸਲਾਹ ਮਸ਼ਵਰਾ ਕੀਤਾ ਅਤੇ ਉਹਨਾਂ ਮੈਂ ਕੁਝ ਚੀਜ਼ਾਂ ਸੁਣਾਈਆਂ। ਉਹਨਾਂ ਐਸਾ ਇਤਨਾ ਪਸੰਦ ਕੀਤਾ ਕਿ ਉਹਨਾਂ ਆਖਿਆ ਜੀ ਇਸ ਆਪਣੇ ਤਜਰਬੇ ਆ ਤੁਸੀਂ ਕਿਤਾਬੀ ਸੂਰਤ 'ਚ ਦਿਓ, ਕਿਉਂਕਿ ਇਸ ਵਿੱਚ ਇਤਨੀਆਂ ਨਸਰੀ ਅਸਨਾਫ, ਯਾਨੀ ਅਫਸਾਨੇ ਦਾ ਵੀ ਕੋਈ ਇਬਤਦਾਈ ਹੈ, ਇਸ ਵਿੱਚ ਆਸਾਰ ਮਿਲਜੁਲ ਸਨ, ਮੁਕਾਲਮੇ ਲਿਖੇ ਦਿਨ, ਇਸ ਵਿੱਚ ਮੈਂ ਤਰਾਜਮ ਨਿੱਕੇ ਨਿੱਕੇ ਕੀਤੇ ਦਿਨ, ਔਰ ਆ ਬੀਤੀ ਔਰ ਰੋਜ਼ਨਾਮਚਾ, ਔਰ ਇਸ ਤਰ੍ਹਾਂ ਬਹੁਤ ਸਾਰੀਆਂ ਖੱਤ, ਬਹੁਤ ਸਾਰੀਆਂ ਅਸਨਾਫ ਨਸਰ ਦੀਆਂ ਔਰ ਨਜ਼ਮ ਦੀਆਂ ਕੀਤੀਆਂ, ਔਰ ਬਿਲ ਆਖਿਰ ਮੈਂ ਇਸ ਨਤੀਜੇ 'ਤੇ ਪਹੁੰਚਿਆ। ਔਰ ਇਹ ਗੱਲ ਮੈਂ ਬੜੇ ਫਖਰ ਨਾਲ ਮੈਂ ਦੱਸਣਾ ਕਿ ਅਸਾਂ ਦੀ ਹਿੰਦਕੋ ਜ਼ੁਬਾਨ ਵਿੱਚ ਇਤਨੀ ਵਸਤ ਹੈ ਜਿਤਨੀ ਕਿਸੇ ਵੀ ਵੱਡੀ ਜ਼ੁਬਾਨਾਂ ਵਿੱਚ ਹੈ। ਸਿਰਫ ਅਸੀਂ ਸਾ ਮਾਂ ਬੋਲੀ ਆ ਕੇ ਕੋਈ ਛੋਟੀ ਜ਼ੁਬਾਨ ਜਾਂ ਇਹ ਜੀ ਕਿ ਜਿਸ ਵਿੱਚ ਤੁਸੀਂ ਜਜ਼ਬਾਤ ਦਾ ਇਜ਼ਹਾਰ ਨਹੀਂ ਕਰ ਰੱਖਦੇ ਹੋ, ਇਸ ਗੱਲਾਂ ਮਤਲਬ ਮੈਂ ਆਪ ਤਜਰਬਾ ਕਰਕੇ ਇਸ ਨਤੀਜੇ 'ਤੇ ਪਹੁੰਚਿਆ ਕਿ ਹਿੰਦਕੋ ਜ਼ੁਬਾਨ ਵਿੱਚ ਤੁਸੀਂ ਜੋ ਲਿਖਣਾ ਚਾਹੁੰਦੇ ਹੋ ਹਿੰਦਕੋ ਜ਼ੁਬਾਨ ਵਿੱਚ ਵਸਤ ਮੌਜੂਦ ਹੈ। ਅਗਰ ਅਸੀਂ ਨਾ ਲੇਖਕ ਤੇ ਤਾਂ ਫਿਰ ਇਹ ਅਸਾਂ ਦੀ ਨਲਾਇਕੀ ਹੈ। ਅਤੇ ਇਸ 'ਚੋਂ ਮੈਂ ਇੱਕ ਦੋ ਚੀਜ਼ਾਂ ਤੁਸਾਂ ਅੱਗੇ ਪੇਸ਼ ਕਰਨਾ। ਇੱਕ ਤੁਸੀਂ ਦੇਖੋ ਮੁਖਤਸਰ ਤਰੀਨ ਅਫਸਾਨੇ ਮੇਰੇ ਉਰਦੂ 'ਚ ਵੀ ਛਾਇਆ ਹੋ ਚੁੱਕੇ, ਹਿੰਦਕੋ 'ਚ ਅਲੱਗ ਤੋਂ ਵੀ ਮੇਰੇ ਕੋਲ ਕਿਤਾਬ ਤਿਆਰ ਹੈ। ਸਿਰਫ ਇੱਕ ਡੇਢ ਲਾਈਨ ਦੀ ਚੀਜ਼ ਹੈ ਅਤੇ ਇਸ ਜ਼ਰਾ ਗੌਰ ਨਾਲ ਤੁਸੀਂ ਦੇਖੋ। ਇਸ ਉਨਵਾਨ ਹੈ ਖੁਸ਼ੀਆਂ। ਹਾਏ ਭੈਣੋ ਹੁਣ ਕੇ ਦਸਾਂ ਨੇ ਸੋਨੇ ਦੇ ਕੜੇ ਇਨੂੰ ਅਤੇ ਸੇਜਾਂ ਦੀ ਖੁਸ਼ਬੋ ਚੁੱਲ੍ਹੇ ਦਾ ਸੇਕ ਬਣਨਿਓ ਕਿਤਨਾ ਚਿਰ ਲੱਗਦਾ। ਇਸ ਵਿੱਚ ਇੱਕ ਔਰਤ ਦੀ ਪੂਰੀ ਦਾਸਤਾਨ ਤੁਸਾਂ ਦੇ ਸਾਹਮਣੇ ਆ ਜਲਦੀ ਹੈ ਕਿ ਕਿਸ ਤਰ੍ਹਾਂ ਦੁਲਹਨ ਬਣ ਕੇ ਆਉਂਦੀ ਹੈ ਅਤੇ ਫਿਰ ਉਹ ਜਿਸ ਵੇਲੇ ਅਮਲੀ ਜ਼ਿੰਦਗੀ 'ਚ ਆਉਂਦੀ ਕੰਮੇ ਅੱਗੇ ਲੱਗਦੀ ਹੈ ਤਾਂ ਸਾਰਾ ਕੁਝ ਭੁੱਲ ਭੁਲਾ ਜਾਂਦਾ। ਇਸੇ ਤਰ੍ਹਾਂ ਤਾਂ ਇੱਕ ਹੋਰ ਨਿੱਕੀ ਜੀ ਬਹੁਤ ਹੀ ਇੱਕ ਅੱਧ ਲਾਈਨ ਦੀ ਕਹਾਣੀ ਹੈ। ਇਸ ਦਾ ਉਨਵਾਨ ਹੈ ਬੇਜੋੜ। ਜਿਹੜੇ ਬੇਜੋੜ ਰਿਸ਼ਤੇ ਬਣਦੇ ਬੇਜੋੜ। ਇੱਕ ਸ਼ੀਸ਼ਾ ਅਤੇ ਬੱਟਾ ਆਪੇ ਵਿੱਚ ਸੰਗੀ ਹੋ ਗਏ। ਕੁਝ ਦਿਹਾੜਿਆਂ ਬਾਅਦ ਸ਼ੀਸ਼ੇ ਬੱਟਿਆਂ ਉਸਦੀ ਸ਼ਕਲ ਦੱਸੀ ਅਤੇ ਬੱਟੇ ਸ਼ੀਸ਼ਿਆਂ ਟੱਕਰ ਮਾਰ ਕੇ ਦੋਸਤੀ ਬੰਨ ਸੱਟੀ। ਇਸ ਤਰ੍ਹਾਂ ਹੋਰ ਇਸ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੀ ਹੈ, ਲੇਕਿਨ ਮੈਂ ਇੱਕ ਔਰ ਆਖਰੀ ਚੀਜ਼ ਤੁਸਾਂ ਅੱਗੇ ਪੇਸ਼ ਕਰਨਾ। ਇਹ ਵੀ ਰੋਜ਼ਨਾਮਚਾ ਜਿਸਾ ਡੇਲੀ ਡਾਇਰੀ ਵੀ ਆਖਦੇ, ਇਹਦਾ ਕਹਾਣੀ ਦੀ ਸੂਰਤ ਵਿੱਚ ਰੋਜ਼ਨਾਮਚਾ ਬਿਆਨ ਕੀਤਾ ਗਿਆ। ਮੇਰੀ ਮੰਗੇਤਰ ਰੁਦੈਨਾ ਦੀ ਡਾਇਰੀ ਸੰਦੂਕੇ ਦਾ ਤਾਲਾ ਤਰੋੜ ਕੇ ਟੋਟੇ ਟੋਟੇ ਹੋਏ ਦੇ ਪਲਗੇ ਦੀ ਨਵਾਰਾਂ ਵਿੱਚ ਫਸੀ ਦੀ ਹੈ। ਲੋਕ ਜ਼ਲਜ਼ਲੇ ਤੋਂ ਬਾਅਦ ਜੀਂਦੇ ਜ਼ਖਮੀਆਂ ਅਤੇ ਟੁਕੜੇ ਹੋਈ ਦੀਆਂ ਲਾਸ਼ਾਂ ਪੇ ਕੱਢਦੇ ਨੇ। ਹੁਣ ਹੀ 2 ਮਿੰਟ ਪਹਿਲੇ ਕਰਾਚੀ ਤੋਂ ਆਏ ਦੇ ਮਿਜ਼ਮਾਨ ਜ਼ਮਾਨ ਅਕਬਰ ਦੀ ਲਾਸ਼ ਕੱਢੀ ਗਈ ਹੈ। ਮੈਂ ਰੁਦੈਨਾ ਦੀ ਲੰਟਰ ਤਲੇ ਫਸੀ ਦੀ ਲਹੂ ਲੁਹਾਨ ਲਾਸ਼ਾਂ ਕੋਲ ਸਖਤੇ ਦੀ ਹਾਲਤ ਵਿੱਚ ਖਲਤੇ ਦਾ ਮੇਰੇ ਅੱਗੇ ਉਸਦੀ ਡਾਇਰੀ ਦਾ ਸਫ਼ਾ ਖੁੱਲ੍ਹਤੇ ਦਾ। ਜੁਮਾ 7 ਅਕਤੂਬਰ 2005। ਮੈਂ ਮੰਗਣਾ ਨਾ ਤਰੋੜਕਤੀ, ਇਸ ਮੰਗਣੇ ਵਾਸਤੇ ਮੈਂ ਆਪ ਹਾਮੀ ਭਰੀ ਹੈ। ਇਹ ਵੀ ਸੱਚ ਹੈ ਕਿ ਅਜ਼ਾਨ ਮੇਰੀ ਪਹਿਲੀ ਮੁਹੱਬਤ ਹੈ। ਮੈਂ ਉਸਾ ਹੁਣ ਵੀ ਯਕੀਨ ਦਿਲਾਇਦਾ ਕਿ ਮੈਂ ਉਸ ਵਾ ਨਾ ਰਹਿਕਤੀ। ਮੈਂ ਕਿਤਨੀ ਵੱਡੀ ਮੁਨਾਫਕ ਹਾਂ ਆਪਣੀ ਬੇਵਫਾਈ ਦਾ ਸੋਚ ਕੇ ਮੈਂ ਆਪਣੇ ਆਪ ਨਾਲ ਨਫ਼ਰਤ ਹੋ ਜੁਲਦੀ ਹੈ। ਯਾ ਖੁਦਾਇਆ ਇਹ ਜ਼ਮਾਨ ਅਕਬਰ ਮੇਰੀ ਜ਼ਿੰਦਗੀ ਵਿੱਚ ਇਤਨੀ ਦੇਰ ਨਾਲ ਕਿਉਂ ਆਇਆ ਹੈ? ਮੈਂ ਕੀ ਕਰਾਂ, ਕੁਝ ਸਮਝ ਨਹੀਂ ਆਉਂਦਾ। ਖੁਦਾਇਆ ਇਹ ਜ਼ਿਮੀ ਫੱਟ ਕਿਉਂ ਨਹੀਂ ਜੁਲਦੀ? ਅਤੇ ਇਸ ਤਰ੍ਹਾਂ ਨਾਜ਼ਰੀਨ ਦੁਰਸ਼ਾਈ ਮੇਰੀ ਕਿਤਾਬ ਜਿਹੜੀ ਹਿੰਦਕੋ ਨਜ਼ਮ ਔਰ ਹਿੰਦਕੋ ਨਸਰ ਦੇ ਇਸ ਵਿੱਚ ਬਹੁਤ ਸਾਰੇ ਤਜਰਬੇ ਮੌਜੂਦ ਹਨ। ਇਸ ਦਾ ਤਾਰਫ ਪੇਸ਼ ਕਰਨ ਦਾ ਇੱਕ ਮੇਰਾ ਮਕਸਦ ਇਹ ਵੀ ਹੈ ਕਿ ਅਗਰ ਇਹ ਕਿਤਾਬ ਪੜ੍ਹੀ ਜੁਲੇ ਔਰ ਬਹੁਤ ਸਾਰੇ ਲੋਕ ਜਿਹੜੇ ਸ਼ਾਇਰੀ ਨਹੀਂ ਕਰ ਸਕਦੇ ਜਾਂ ਅਫਸਾਨਾ ਨਹੀਂ ਲਿਖ ਸਕਦੇ ਜਾਂ ਨਾਵਲ ਨਹੀਂ ਲਿਖਦੇ, ਉਹ ਸ਼ਾਇਦ ਖਾਕਾ ਬਹੁਤ ਅੱਛਾ ਲਿਖ ਸਕਦੇ ਹੋ।
ਸ਼ਾਇਦ ਉਹ ਖਤੂਤ ਬਹੁਤ ਅੱਛੇ ਲੇਖਕ ਤੇ ਹੋਣ। ਅਤੇ ਇਸ ਤਰ੍ਹਾਂ ਬਹੁਤ ਸਾਰੀਆਂ ਅਸਨਾਫ, ਇਹਨਾਂ ਦੀਆਂ ਤਾਰੀਫਾਂ ਵੀ ਮੈਂ ਵਿੱਚ ਇਸੀ ਕਿਤਾਬ ਵਿੱਚ ਦਿੱਤੀ ਦੀਆਂ, ਕੁਝ ਤਰਾਜਮ ਵੀ ਇਸ ਕਿਤਾਬ ਵਿੱਚ ਨਿੱਕੇ ਨਿੱਕੇ ਮੈਂ ਦਿੱਤੇ ਦੇਣ। ਅਤੇ ਮਕਸਦ ਇਹ ਹੀ ਆ ਕਿ ਦੋਸਤ ਅਹਿਬਾਬ ਜਿਤਨੇ ਵੀ ਇੰਦਕੋ ਨਾਲ ਮੁਹੱਬਤ ਕਰਦੇ ਨੇ, ਅਗਰ ਉਹ ਕੁਝ ਲਿਖਣਾ ਚਾਹੁੰਦੇ ਨੇ ਤਾਂ ਸਿਰਫ ਥੋੜ੍ਹੀਆਂ ਜਿਹੀਆਂ ਅਸਨਾਫ ਹੀ ਨਹੀਂ ਕਿ ਸ਼ਾਇਰੀ ਨਹੀਂ ਕਰ ਰੱਖਦਾ ਜਾਂ ਅਫਸਾਨਾ ਨਹੀਂ ਲਿਖਦਾ ਅਤੇ ਉਹ ਹੋਰ ਕੋਈ ਅਦਬੀ ਕੰਮ ਨਹੀਂ ਕਰ ਰੱਖਦਾ, ਉਹ ਤਹਿਕੀਕੀ ਕੰਮ ਵੀ ਕਰ ਰੱਖਦਾ, ਤਰਜਮੇ ਵੀ ਕਰ ਰੱਖਦਾ, ਖਤ ਲੇਖਕ ਦਾ, ਆਬੀਤੀਆਂ ਲੇਖਕ ਦਾ। ਅਤੇ ਇਸ ਵਜ੍ਹਾ ਨਾਲ ਇਸਦਾ ਤੁਸਾਂ ਅੱਗੇ ਇੰਤਖਾਬ ਵੀ ਪੇਸ਼ ਕੀਤਾ ਔਰ ਥੋੜ੍ਹਾ ਜਿਹਾ ਆਪਣਾ ਤਜਰਬਾ ਵੀ ਬਿਆਨ ਕੀਤਾ। ਉਮੀਦ ਕਰਨਾ ਕਿ ਤੁਸਾਂ ਇਹ ਪ੍ਰੋਗਰਾਮ ਪਸੰਦ ਆ ਸੀ। ਤੁਸਾਂ ਸਭ ਦਾ ਬਹੁਤ ਬਹੁਤ ਸ਼ੁਕਰੀਆ। ਅੱਲਾ ਹੈ ਕਿਤਾਬ ਹਜ਼ਾਰੇ ਦੀ ਦਾ ਤਾਰਫ ਆ ਜਿਹੜੀ ਕਿਤਾਬ ਆ ਸੀ ਜਨਾਬ ਦੁਰਸ਼ਾਹੀ ਮਾਜਦ ਸਾਹਿਬ ਦੀ ਕਿਤਾਬ, ਤੁਸੀਂ ਉਸਦਾ ਤਾਰਫ ਸੁਣਿਆ। ਅਤੇ ਇਸ ਸੈਗਮੈਂਟ ਸੀ ਨੋਸ਼ੀਨ, ਅਸਾਂ ਕੋ ਇੱਕ ਪੈਗਾਮ ਹੋਰ ਵੀ ਦੇ ਗਏ ਮਾਜਦ ਸਾਹਿਬ ਔਰ ਪ੍ਰੋਡਿਊਸਰ ਸਾਹਿਬ ਜਦੋਂ ਇਹ ਮੈਸੇਜ ਚਲਾਇਆ ਤਾਂ ਇੱਕ ਪੈਗਾਮ ਅਸਾਂ ਕੋਈ ਵੀ ਮਿਲਦਾ ਜਨਾਬ ਕਿ ਇਹ ਦਿਨ ਜਿਹੜੇ ਚੱਲ ਰਹੇ ਹਨ ਕਿ ਤੁਸੀਂ ਲਾਕਡਾਊਨ ਦੀ ਸੂਰਤ ਹਾਲ ਚੱਲ ਰਹੀ ਹੈ ਤਾਂ ਇਸ ਲਾਕਡਾਊਨ ਦੇ ਅੰਦਰ ਜੀ ਤੁਸੀਂ ਅਨਲੋਕ ਕਰੋ ਆਪਣੀਆਂ ਸੋਚਾਂ ਕੋ, ਮਹਿਦੂਦ ਨਾ ਕਰੋ ਔਰ ਕਿਤਾਬ ਦੋਸਤੀ ਔਰ ਕਿਤਾਬ ਬੀਨੀ ਦਾ ਜਿਹੜਾ ਆਪਣਾ ਇੱਕ ਤੁਸੀਂ ਮਸ਼ਗਲਾ ਆਪਣਾ ਆਖਦੇ ਹੋ ਜਨਾਬ, ਔਰ ਕਿਤਾਬ ਬੀਨੀ ਤੁਸਾਂ ਕੋ ਕਿਤਾਬ ਵਿੱਚ ਕਿਤਾਬ ਤੁਸਾਂ ਕੋ ਪੂਰੀ ਦੁਨੀਆ ਦੀ ਸੈਰ ਕਰਾਉਂਦੀ ਹੈ ਔਰ ਕਿਤਾਬ ਐਸੀ ਚੀਜ਼ ਹੈ ਕਿ ਜਿਸ ਨਾਲ ਬੈਟਰੀ ਖਤਮ ਹੋਣ ਦਾ ਕੋਈ ਤਾਲੁਕ ਨਹੀਂ, ਜਿਵੇਂ ਮੋਬਾਈਲ ਦੀ ਬੈਟਰੀ ਖਤਮ ਹੋ ਜਾਂਦੀ ਹੈ ਜਨਾਬ, ਤਾਂ ਬਿਜਲੀ ਦਾ ਕੋਈ ਤਾਲੁਕ ਉਸ ਤਰ੍ਹਾਂ ਦਾ ਨਹੀਂ, ਠੀਕ ਹੈ। ਹਾਂ ਰਾਤੀ ਘਰ ਕਿਤਾਬ ਪੜ੍ਹ ਦੋਸਤਾਂ ਕੋ ਦੀਵੇ ਦੀ ਲੋਅ ਵਿੱਚ ਵੀ ਪੜ੍ਹ ਰੱਖਦੇ ਹੋ ਤਾਂ ਲਾਲਟੈਨਾਂ ਦੀ ਲੋਅ ਵਿੱਚ ਵੀ ਪੜ੍ਹ ਰੱਖਦੇ ਹੋ ਤਾਂ ਸ਼ਮਾ ਜਲਾ ਕੇ ਉਸ ਦੀ ਰੋਸ਼ਨੀ ਵਿੱਚ ਵੀ ਤੁਸੀਂ ਕਿਤਾਬ ਬੀਨੀ ਦੇ ਅਗਰ ਸ਼ੌਕੀਨ ਹੋ ਜਨਾਬ ਤਾਂ ਕਿਤਾਬ ਪੜ੍ਹ ਰੱਖਦੇ ਹੋ। ਔਰ ਫਿਰ ਇਹਨਾਂ ਹੀ ਦਿਨਾਂ ਵਿੱਚ ਤੁਸੀਂ ਅਗਰ ਸ਼ੌਕ ਰੱਖਦੇ ਹੋ ਲਿਖਣਾ ਲਿਖਾਉਣਾ ਦਾ ਤਾਂ ਤੁਸੀਂ ਆਪਣੀਆਂ ਯਾਦਾਸ਼ਤਾਂ ਲਿਖ ਸਕਦੇ ਹੋ ਜਨਾਬ, ਡਾਇਰੀ ਆਪਣੀ ਮੁਰੱਤਬ ਕਰ ਰੱਖਦੇ ਹੋ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਸੀਂ ਜਿਹੀਆਂ ਦੇਖੀਆਂ ਕਾਬਿਲ ਜ਼ਿਕਰ, ਤੁਸੀਂ ਆਪਣੀ ਲਿਖਣਾ ਦਾ ਅਗਰ ਸ਼ੌਕ ਹੈ ਤੁਸਾਂ ਕੋ ਕਿਸੇ ਵੀ ਹਵਾਲੇ ਨਾਲ, ਨਜ਼ਮ ਦੇ ਲਿਖਣਾ ਦਾ ਸ਼ੌਕ ਹੈ, ਸ਼ਾਇਰੀ ਦੇ ਨਾਲ ਸ਼ਗਫ ਹੈ, ਨਸਰ ਦੇ ਨਾਲ ਤੁਸਾਂ ਕੋ ਲਗਾ ਹੋਇਆ ਤਾਂ ਤੁਸੀਂ ਇਹਨਾਂ ਦਿਨਾਂ ਵਿੱਚ ਤੁਸੀਂ ਆਪਣੀ ਵਾਲੀ ਪ੍ਰੈਕਟਿਸ ਵੀ ਕਰ ਰੱਖਦੇ ਹੋ ਜੀ ਕਿਤਾਬਬੀਨੀ। ਔਰ ਖਾਸ ਤੌਰ 'ਤੇ ਇਹਨਾਂ ਦਿਨਾਂ ਵਿੱਚ ਤੁਸੀਂ ਕਿਤਾਬਬੀਨੀ ਦਾ ਸ਼ਗਫ ਅਗਰ ਰੱਖਣਾ ਵਾਲੇ ਤਾਂ ਜਿਹੜੇ ਆਏ ਨੇ ਉਹ ਤਾਂ ਕਿਤਾਬਬੀਨੀ ਵੈਸੇ ਵੀ ਕਰਦੇ ਰਹਿੰਦੇ ਨੇ, ਲੇਕਿਨ ਬੜਾ ਅੱਛਾ ਮੌਕਾ ਜੀ, ਤੁਸੀਂ ਘਰ ਬਹਿੰਦੇ ਹੋ ਤਾਂ ਆਰਾਮਾਂ ਨਾਲ ਤੁਸੀਂ ਬਹਿ ਕੇ ਕਿਤਾਬ ਪੜ੍ਹਦੇ ਹੋ। ਔਰ ਜੀ ਜੀ ਤੁਸੀਂ ਗੱਲ ਕੰਪਲੀਟ, ਕਿਤਾਬ ਪੜ੍ਹਨ ਵਾਸਤੇ ਇਹ ਹੈ ਕਿ ਜੀ ਤੁਸੀਂ ਜਦੋਂ ਅਸੀਂ ਆਪਣੀ ਗੱਲ ਕਰਦੇ ਹਾਂ ਹਜ਼ਾਰੇ ਦੀ, ਤਾਂ ਹਜ਼ਾਰੇ ਵਿੱਚ ਤੁਸੀਂ ਕਿਸੇ ਵੀ ਜਾਈ ਬਹਿ ਕੇ ਜਨਾਬ ਕਿਤਾਬ ਪੜ੍ਹ ਸਕਦੇ ਹੋ, ਘਰਾਂ ਦੀ ਛੱਤ ਉੱਤੇ ਵੀ ਬਹਿ ਕੇ ਪੜ੍ਹ ਸਕਦੇ ਹੋ, ਕੁਰੇ ਪਾਸੇ ਤਾਂ ਬੰਨੇ ਤਾਂ ਨਿਕਲ ਕੇ ਉੱਥੇ ਵੀ ਪੜ੍ਹ ਸਕਦੇ ਹੋ ਬਹਿ ਕੇ, ਠੀਕ ਹੈ। ਅਗੇ ਫੁਗਾੜੀਆਂ ਦੇ ਦਾ ਸੀਜ਼ਨ ਵੀ ਸ਼ੁਰੂ ਹੋ ਜੂ, ਤੁਸੀਂ ਕਿਸੇ ਫੁਗਾੜੀ ਤਲੇ ਬਹਿ ਕੇ ਵੀ ਤੁਸੀਂ ਜਨਾਬ ਕਿਤਾਬ ਪੜ੍ਹ ਸਕਦੇ ਹੋ। ਜਿਵੇਂ ਇਹ ਕਣਕਾਂ ਦੇਖਣਾ ਗਿਆ ਸੀ, ਇਸੀ ਤਰ੍ਹਾਂ ਤੁਸੀਂ ਕੁਰੇ ਕਣਕਾਂ ਦੇਖਦੇ ਨਜ਼ਾਰੇ ਕਰਦੇ ਕਿਤਾਬ ਵੀ ਨਹੀਂ ਕਰ ਰੱਖਦੇ ਕਰ ਰੱਖਦੇ ਹੋ। ਬਿਲਕੁਲ ਜੀ, ਕਿਤਾਬ ਤੁਸੀਂ ਪੂਰੀ ਦੁਨੀਆ ਦੀ ਸੈਰ ਕਰਾਉਂਦੀ ਹੈ ਔਰ ਕਾਫੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਤੁਸੀਂ ਮਿਲਦੀ ਹੈ, ਅਤੇ ਮੇਰੇ ਖਿਆਲ ਵਿੱਚ ਇਸ ਤੋਂ ਜ਼ਿਆਦਾ ਅੱਛਾ ਮਸ਼ਗਲਾ ਕੁਝ ਵੀ ਨਹੀਂ ਇਸ ਵੇਲੇ। ਖੈਰ ਜੀ, ਅਸੀਂ ਕਿਸਾ ਇੱਥੇ ਨਹੀਂ ਕਿ ਜੀ ਸ਼ੋਰਟ ਜੀ ਬ੍ਰੇਕ, ਬ੍ਰੇਕ ਤੋਂ ਵਾਪਸ ਆ ਸਾ, ਫਿਰ ਕਾਫੀ ਕੁਝ ਜੀ ਤੁਸੀਂ ਆਸਤੇ ਅਸਾਂ ਨਾਲ ਰਹੇ ਹੋ। ਜੀ ਨਾਜ਼ਰੀਨ, ਇੱਕ ਵਾਰੀ ਫਿਰ ਹਰਕਤ ਆਓ ਜੀ, ਅਸੀਂ ਕਹਿ ਦਿਆਂ ਨੇ ਕਿ ਜੀ ਸ਼ੋਰਟ ਜੀ ਬ੍ਰੇਕ 'ਤੇ, ਔਰ ਬ੍ਰੇਕ 'ਤੇ ਜੁਲਣੇ ਤੋਂ ਪਹਿਲੇ ਸੈਗਮੈਂਟ ਤੁਸੀਂ ਦੇਖਿਆ ਇੱਕ ਕਿਤਾਬ ਹਜ਼ਾਰੇ ਦੀ, ਔਰ ਉਸ 'ਤੇ ਅਸੀਂ ਥੋੜ੍ਹੀ ਬਹੁਤ ਗੁਫਤਗੂ ਵੀ ਕੀਤੀ ਕਿ ਜਿਹੜਾ ਇਹ ਜੁਲਦਾ ਟਾਈਮ ਹੈ ਇਸ ਵਿੱਚ ਤੁਸੀਂ ਕਾਫੀ ਸਾਰਾ ਟਾਈਮ ਜਿਹੜਾ ਹੈ ਉਹ ਮਿਲ ਰਿਹਾ, ਅਤੇ ਉਸ 'ਤੇ ਤੁਸੀਂ ਆਪਣੀ ਐਕਟੀਵਿਟੀਜ਼ ਜਿਹੜੀਆਂ ਹੈ ਉਹ ਕੀ ਕਰ ਰਹੇ ਹੋ। ਅਸੀਂ ਚਾਹ ਸਕਦੇ ਤੁਸੀਂ ਵੀ ਕਾਲ ਕਰੋ ਅਸਾਂ ਨਾਲ ਪ੍ਰੋਗਰਾਮ ਵਿੱਚ ਸ਼ਾਮਿਲ ਰਹੋ, ਔਰ ਨਾਲ ਨਾਲ ਇਹ ਵੀ ਦੱਸੋ ਕਿ ਘਰਾਂ ਦੇ ਅੰਦਰ ਤੁਸਾਂ ਦੀ ਕੀ ਐਕਟੀਵਿਟੀਜ਼ ਹੈ। ਅਤੇ ਖੈਰ ਮਜ਼ੀਦ ਵੀ ਗੱਪਸ਼ਪ ਕਰ ਸਾਂ ਔਰ ਮੈਸੇਜਿਸ ਵੀ ਅਸੀਂ ਸ਼ਾਮਿਲ ਕਰ ਸਾਂ, ਕਿਉਂਕਿ ਜ਼ਾਹਿਰ ਵਟਸਐਪ ਮੈਸੇਜਿਸ ਇੱਕ ਇਹੀ ਜ਼ਰੀਆ ਹੁੰਦਾ ਤੁਸਾਂ ਦੀ ਅਸਾਂ ਦੀ ਗੱਲਬਾਤ ਦਾ, ਇਹ ਵੀ ਹੈ ਅਗਰ ਕਾਲ ਕਰਨਾ ਚਾਹੁੰਦੇ ਹੋ ਤਾਂ ਕਾਲ ਵੀ ਕਰ ਸਕਦੇ ਹੋ ਤੁਸੀਂ। ਅਤੇ ਖੈਰ ਕੋਈ ਮੈਸੇਜਿਸ ਆਏ ਤਾਂ ਮੈਸੇਜ ਅਸੀਂ ਸ਼ਾਮਿਲ ਕਰਦੇ ਹਾਂ। ਤਿੰਨ ਜੀ ਕਿ ਸਲਾਮ ਜੀ, ਕਿਆ ਹਾਲ ਹੈ ਆਪਕਾ, ਆਪਕਾ ਸ਼ੋਅ ਬਹੁਤ ਅੱਛਾ ਹੈ, ਆਪਕੋ ਔਰ ਆਪਕੀ ਪੂਰੀ ਟੀਮ ਕੋ ਸਲਾਮ, ਸੁਬਹਾ ਸੁਬਹਾ ਕੇ2 ਚੈਨਲ ਦੇਖ ਕਰ ਮੂਡ ਅੱਛਾ ਹੋ ਜਾਤਾ ਹੈ ਔਰ ਦਿਨ ਬਹੁਤ ਅੱਛਾ ਗੁਜ਼ਰਤਾ ਹੈ। ਮੇਰੇ ਭਾਈ ਕੀ ਪਿਕਚਰ ਦਿਖਾ ਦੇ, ਆਈ ਐਮ ਅਨੀਲਾ ਸਜਾਦ ਫਰਾਮ ਮਾਨਸੇਰ। ਅਤੇ ਜੀ ਭਾਈ ਦੀ ਪਿਕਚਰ ਇਹਨਾਂ ਭੇਜੀ ਹੈ, ਇਹਨਾਂ ਦੇ ਭਾਈ ਹਨ ਔਰ ਬੜੀ ਖੂਬਸੂਰਤ ਤਸਵੀਰ ਹੈ ਜੀ, ਕਿਆ ਬਾਤ ਹੈ। ਇਹ ਉਹ ਵਾਲੀ ਜਾ ਹੈ ਜਿੱਥੇ ਮੈਂ ਆਖਦਾ ਸਾਂ ਕਿ ਅਗਰ ਓਹੋ ਜ਼ੂਮ ਨਹੀਂ ਹੋ ਰਹੀ ਨਹੀਂ ਤਾਂ ਮੈਂ ਬੜਾ ਜ਼ਬਰਦਸਤ ਛੱਤਾਂ ਉੱਤੇ ਬੈਠੇ ਦਿਨ ਔਰ ਛੱਤਾਂ ਉੱਤੇ ਘਰਾਂ ਦੀ ਬਹਿ ਕੇ ਪਿੱਛੇ ਮੜ ਖਾ ਲਏ
آلوچہ خوبانی ہے اس تے پھل بھی ہیں اور تلے ڈوگے بھی صحیح ہوندے ہیں تے ڈوگیاں وچ کار بھی صحیح ہوندا ہے تے پیچھے پہاڑ بھی صحیح ہوندے ہیں تے اے جی جائے جی تھبے کہ تسی مجھ زیادہ اکتاندے ہو تے اچھا ہن گراواں دے تے پھر اپنی موجاں بھی ہیں نا جی ہن ایسی جائی تے بہ کے تے لڈو بھی کھیڈ سکتے ہو تسی کوئی گل نہیں کتاب بھی پڑھ سکتے ہو جڑی اگے اسیں گل کردے اسیں پروڈیوسر صاحب بیا کہ جی کہ اے جی جائے تھے بہ کے ਤੁਸੀਂ ਖੂਬਸੂਰਤ ਨਜ਼ਾਰੇ ਮੈਂ ਜਿਸ ਤਰ੍ਹਾਂ ਤੁਸੀਂ ਆਲੂਚੇ ਔਰ ਖੁਬਾਨੀ ਦੀ ਗੱਲ ਕੀਤੀ ਹੈ ਤੇ ਹਜ਼ਾਰੇ ਦੇ ਅੰਦਰ ਜਾਂ ਉਸਦੇ ਮੁਨੇਕਾ ਜਿੰਨੇ ਵੀ ਇਲਾਕੇ ਹਨ ਜ਼ਾਹਿਰ ਹੈ ਹੁਣ ਬਾਹਰ ਆ ਗਈ ਹੈ ਇੱਕ ਤਰ੍ਹਾਂ ਦੀ ਔਰ ਤੁਸੀਂ ਪਤਾ ਕਿ ਸਫੇਦ ਸਫੇਦ ਫੁੱਲ ਜਿਹੜੇ ਹਨ ਉਹ ਬੂਟਿਆਂ 'ਤੇ ਨਜ਼ਰ ਪਏ ਆਉਂਦੇ ਅਤੇ ਇਹ ਬਾਹਰ ਦੀ ਇਲਾਮਤ ਹੁੰਦੀ ਹੈ ਜੀ ਅਤੇ ਬਿਲਕੁਲ ਇਹ ਖੂਬਸੂਰਤ ਜਿਹੜੇ ਨਜ਼ਾਰੇ ਹਨ ਇਹਨਾਂ ਤੁਸੀਂ ਇੰਜੋਏ ਕਰ ਸਕਦੇ ਹੋ ਕੁਝ ਵੀ ਜਿਸ ਤਰ੍ਹਾਂ ਕਿਤਾਬ ਪੜ੍ਹ ਸਕਦੇ ਹੋ ਜਾਂ ਬਹਿ ਕੇ ਲੁੱਡੋ ਵੀ ਖੇਡ ਸਕਦੇ ਹੋ ਤੇ ਜ਼ਰੂਰ ਕੁਝ ਜੀ ਐਕਟੀਵਿਟੀਜ਼ ਰੱਖੋ ਬੱਚਾ ਜ਼ਾਹਿਰ ਬੱਚੇ ਇਸ ਲਈ ਕਰਨ ਦੇ ਅੰਦਰ ਹਨ ਨਾਲੋ ਨਾਲੋ ਉਹਨਾਂ ਦੀ ਸਟੱਡੀ ਜਿਹੜੀ ਇੱਕ ਰੂਟੀਨ ਹੈ ਬੇਸ਼ੱਕ ਛੁੱਟੀਆਂ ਹਨ ਕੁਝ ਮਾਵਾਂ ਜਿਹੜੇ ਹੈ ਹਨ ਉਹ ਜ਼ਾਹਿਰ ਬੱਚਿਆਂ ਤੋਂ ਐਵੇਂ ਵੀ ਥੋੜ੍ਹਾ ਜਿਹਾ ਉਹ ਹੁੰਦੇ ਹਨ ਕਿ ਚਲੋ ਜੀ ਸ਼ੁਕਰ ਹੈ ਸਕੂਲ ਚਲੇ ਗਏ ਲੇਕਿਨ ਇਹਨਾਂ ਦਿਨਾਂ ਜਦੋਂ ਉਹਨਾਂ ਛੁੱਟੀਆਂ ਹੋਈਆਂ ਅਤੇ ਉਹਨਾਂ ਕੋਲੋਂ ਤੰਗ ਹੋਣ ਦੀ ਜ਼ਰੂਰਤ ਨਹੀਂ ਬਲਕਿ ਉਹਨਾਂ ਤੁਸੀਂ ਐਕਟੀਵਿਟੀਜ਼ ਵੀ ਇਹ ਜੀ ਕੁਝ ਕਰਵਾਓ ਲੇਕਿਨ ਨਾਲ ਨਾਲ ਉਹਨਾਂ ਦੇ ਸਟੱਡੀ ਦਾ ਟਾਈਮ ਜਿਹੜਾ ਹੈ ਪੜ੍ਹਾਈ ਦਾ ਟਾਈਮ ਜਿਹੜਾ ਹੈ ਉਹ ਵੀ ਇੱਕ ਘੰਟਾ ਦੋ ਘੰਟੇ ਜਿਹੜਾ ਹੈ ਉਹਨਾਂ ਦਾ ਜ਼ਰੂਰ ਰੱਖੋ ਤਾਂ ਕਿ ਇੱਕ ਰੂਟੀਨ 'ਤੇ ਉਹ ਰਹਿਣ ਛੁੱਟੀਆਂ ਤੋਂ ਬਾਅਦ ਜਦੋਂ ਸਕੂਲ ਚੱਲਣ ਤਾਂ ਉਹ ਆਪਣਾ ਜਿਹੜੀ ਉਹਨਾਂ ਦੀ ਜ਼ਾਹਿਰ ਸਬਕ ਹੈ ਜਾਂ ਜੇ ਕੁਝ ਵੀ ਉਹਨਾਂ ਸਿੱਖੇ ਦਾ ਹੈ ਉਹ ਭੁੱਲਣ ਨਾ ਅਤੇ ਖੈਰ ਇਹ ਤਸਵੀਰ ਅਗਰ ਪ੍ਰੋਡਿਊਸਰ ਸਾਹਿਬ ਕਹਾਂ ਸੀ ਅਗਰ ਮੈਂ ਜ਼ੂਮ ਕੀਤੀ ਅਗਰ ਤੁਸੀਂ ਦੱਸੋ ਕਿ ਜਿਹੜਾ ਯਾਸਰ ਬਾਈ ਬੈਠੇ ਦੇ ਨੇ ਯਾਸਰ ਅਵਾਨ ਹੈ ਨਹੀਂ ਮਾਨਸੇਰਾ ਸੀ ਉਹਨਾਂ ਦੀ ਸਿਸਟਰ ਅਨੀਲਾ ਸੋਹਣੀ ਤਸਵੀਰ ਭੇਜੀ ਹੈ ਅਤੇ ਇਹ ਹੁਣ ਪਤਾ ਨਹੀਂ ਕਰੋਨਾ ਸੀ ਪਹਿਲੇ ਦਿਹਾੜਿਆਂ ਦੀ ਤਸਵੀਰ ਹੈ ਕਿ ਕਰੋਨੇ ਤੋਂ ਬਾਅਦ ਤੋਂ ਸਾਰੇ ਮਾਸਕ ਪਾ ਕੇ ਬਹਿੰਦੇ ਨੇ ਅਸੀਂ ਪ੍ਰੋਗਰਾਮਾਂ ਦੀ ਵਜ੍ਹਾ ਨਾਲ ਫਿਲਹਾਲ ਲੇਕਿਨ ਇਹ ਆਪਣਾ ਸਾਨੂੰ ਸੋਹਣਾ ਦੇ ਸਜ਼ਾਰਾ ਦੇਖੋ ਨਾ ਜੀ ਕਿਹੋ ਜਿਹਾ ਸੋਹਣਾ ਲੱਗਦਾ ਹੁਣ ਇੱਥੇ ਬਹਿ ਕੇ ਮਾਸਕ ਪਾਉਣ ਦਾ ਇਸ ਜਾਈ ਤੇ ਇਕੱਲਾ ਬੈਠੇ ਦੋ ਫਿਰ ਮਾਸਕ ਪਾਉਣ ਦੀ ਹੈ ਜਾਈ ਤੇ ਬਹਿ ਕੇ ਜ਼ਰੂਰਤ ਨਹੀਂ ਪੈਂਦੀ ਜੀ ਬਿਲਕੁਲ ਬਿਲਕੁਲ ਜੀ ਔਰ ਇਹਨਾਂ ਜਿਹੜੀ ਗੱਲ ਕੀਤੀ ਹੈ ਕਿ ਜੀ ਕੇ2 ਚੈਨਲ ਦੇਖ ਕੇ ਉਹਨਾਂ ਦਾ ਪੂਰਾ ਦਿਨ ਜਿਹੜਾ ਹੈ ਅੱਛਾ ਗੁਜ਼ਰਦਾ ਬਿਲਕੁਲ ਸਾਡੀ ਪੂਰੀ ਟੀਮ ਇਸੀ ਵਾਸਤੇ ਤੁਸਾਂ ਦੇ ਵਾਸਤੇ ਪ੍ਰੋਗਰਾਮ ਜਿਹੜਾ ਹੈ ਉਹ ਤਰਤੀਬ ਜਿਹੜੀ ਦਿੰਦੇ ਹਨ ਔਰ ਆਪਣੀ ਆਪਣੀ ਡਿਊਟੀਜ਼ 'ਤੇ ਨੇ ਇਸ ਵੇਲੇ ਹਾਲਾਂਕਿ ਹਾਲਾਤ ਬੜੇ ਸਖਤ ਚੱਲ ਰਹੇ ਹਨ ਲੇਕਿਨ ਫਿਰ ਵੀ ਤੁਸਾਂ ਵਾਸਤੇ ਸਿਰਫ ਔਰ ਸਿਰਫ ਤੁਸਾਂ ਵਾਸਤੇ ਤੁਸਾਂ ਦਾ ਦਿਨ ਅੱਛਾ ਕਰਨ ਵਾਸਤੇ ਜਿਹੜਾ ਹੈ ਅਸੀਂ ਲੋਕ ਮੌਜੂਦ ਹੋਣੇ ਹਾਂ ਸਾਰੇ ਔਰ ਬਿਲਕੁਲ ਅਸਾਂ ਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਸਾਂ ਦੇ ਪ੍ਰੋਗਰਾਮਸ ਦੇ ਅੰਦਰ ਤੁਸਾਂ ਮੁਸਕਰਾਹਟਾਂ ਮਿਲਣ ਅਤੇ ਖੈਰ ਅਸੀਂ ਮਜ਼ੀਦ ਵੀ ਜਿਹੜੀਆਂ ਮੁਸਕਰਾਹਟਾਂ ਹਨ ਉਹ ਤੁਸਾਂ ਚਿਹਰੇ 'ਤੇ ਆਣ ਸਾਂ ਲੇਕਿਨ ਕਾਲਰ ਅਸਾਂ ਨਾਲ ਮੌਜੂਦ ਹਨ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਜੀ ਹਰ ਕਦੇ ਆਓ ਜੀ ਕੌਣ ਬੋਲਦੇ ਹੋ ਮੈਂ ਸਾਜਰ ਅਲੀ ਗੱਲ ਕਰਦਾ ਸ਼ਾਂਗਲਾ ਤੋਂ ਅੱਛਾ ਜੀ ਹਰ ਕਦੇ ਆਓ ਕੀ ਹਾਲ ਹੈ ਤੁਸਾਂ ਦਾ ਠੀਕ ਠਾਕ ਹੋ ਸ਼ੁਕਰ ਅਲਹਮਦੁਲਿਲਾ ਬਹੁਤ ਜ਼ਬਰਦਸਤ ਪ੍ਰੋਗਰਾਮ ਚੱਲ ਰਿਹਾ ਮੈਂ ਮੈਨੂੰ ਤਾਂ ਹਿੰਦੋ ਸਹੀ ਸਮਝ ਨਹੀਂ ਆ ਰਹੀ ਲੇਕਿਨ ਮੈਂ ਉਦੋਂ ਵੀ ਗੱਲ ਕਰਦਾ ਜੀ ਜੀ ਜ਼ਰੂਰ ਵੈਸੇ ਤੁਸੀਂ ਜਿਹੜੀ ਹਿੰਦੋ ਬੋਲਦੇ ਹੋ ਬੜਾ ਅੱਛਾ ਲੱਗ ਰਿਹਾ ਹੈ ਕਿ ਮਤਲਬ ਬੜੀ ਖੂਬਸੂਰਤ ਜੀ ਲੱਗ ਰਹੀ ਹੈ ਮਿਕਸ ਉਰਦੂ ਹਿੰਦੋ ਦੇ ਹਜ਼ਾਰਾ ਦੇ ਚਿਰਿਆਨਾ ਇਹ ਹਜ਼ਾਰ ਯੂਨੀਵਰਸਿਟੀ ਵਿੱਚ ਉਧਰ ਦੇ ਡਿਗਰੀ ਕੇ ਜਿੰਨਾ ਤੋਂ ਸਹੀ ਸਮਝ ਆਉਂਦੀ ਹੈ ਲੇਕਿਨ ਮੈਂ ਬੋਲ ਨਹੀਂ ਸਕਦਾ ਸਹੀ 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 ਤੁਸੀਂ ਅੱਛਾ ਬੋਲ ਰਹੇ ਹੋ ਤੁਸੀਂ ਬੋਲਦੇ ਰਹੋ ਅਸਾਂ ਕੋ ਅੱਛਾ ਲੱਗ ਰਿਹਾ ਔਰ ਸਮਝ ਵੀ ਆ ਰਹੀ ਹੈ ਜੀ ਸੇਫੀ ਕਾਇ ਅਸਲਾਮ ਅਲੈਕੁਮ ਕੀ ਹਾਲ ਹੈ ਵਾਲੇਕੁਮ ਅਸਲਾਮ ਰਹਿਮਤੁਲਲਾ ਜਨਾਬ ਠੀਕ ਠਾਕ ਅੱਲਾ ਪਾਕ ਦਾ ਕਰਮ ਹੈ ਤੁਸੀਂ ਸੁਣਾਓ ਸਿਹਤ ਅੱਛੀ ਹੈ ਨੇ ਸ਼ੁਕਰ ਅਲਹਮਦੁਲਿਲਾ ਠੀਕ ਠਾਕ ਆ ਠੀਕ ਹੈ ਸ਼ੁਕਰ ਅਲਹਮਦੁਲਿਲਾ ਅੱਛਾ ਇਹ ਦੱਸੋ ਕੀ ਤੁਸਾਂ ਦੀ ਮਸਰੂਫੀਅਤ ਕੀ ਆਸੀਆਂ ਕਰੋਨਾ ਸੀ ਪਹਿਲੇ ਮੈਂ ਤਾਂ ਟੀਚਰ ਆ ਅੱਛਾ ਮਾਸ਼ਾਅੱਲਾ ਜੀ ਮੁਅੱਲਮ ਜੀ ਮੈਂ ਟੀਚਰ ਆ ਬਸ ਤੁਸਾਂ ਦਾ ਪ੍ਰੋਗਰਾਮ ਬਹੁਤ ਜ਼ਬਰਦਸਤ ਚੱਲ ਰਿਹਾ ਹੈ ਮੈਂ ਸ਼ੌਕ ਨਾਲ ਦੇਖਦਾ ਬਹੁਤ ਖੂਬਸੂਰਤ ਪ੍ਰੋਗਰਾਮ ਹੈ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ ਤੇ ਮੇਰਾ ਜੋ ਉਹ ਵੀ ਠੀਕ ਹੋ ਜਲਦੀ ਹੈ ਨਾ ਐਕਸ਼ਨ ਵੀ ਠੀਕ ਹੋ ਜਲਦੀ ਹੈ ਮੈਂ ਹਿੰਕੋ ਸਿੱਖਣ ਦਾ ਬਹੁਤ ਸ਼ੌਕ ਵੀ ਹੈ ਜ਼ਬਰਦਸਤ ਜੀ ਬਹੁਤ ਅੱਛੀ ਤੁਸੀਂ ਬੋਲ ਰਹੇ ਹੋ ਔਰ ਮੁਅੱਲਮ ਹੋ ਟੀਚਰ ਹੋ ਔਰ ਤੁਸੀਂ ਜਨਾਬ ਕੌਮ ਦਾ ਮੁਸਤਕਬਲ ਜਿਹੜਾ ਹੈ ਉਸ ਉਹ ਮਹਿਮਾਰ ਜਿਹੜੇ ਹਨ ਕੌਮ ਦੇ ਮਹਿਮਾਰ ਹੋ ਤੇ ਇਹ ਆਖਸਾਂ ਜੀ ਕਿ ਇਹ ਦੱਸੋ ਕਿ ਅੱਜ ਕੱਲ੍ਹ ਘਰ ਹੋਣ ਸਕੂਲ ਤਾਂ ਟਾਈਮ ਨਾ ਦਿੰਦੇ ਨਾ ਸਕੂਲਾਂ ਵਿੱਚ ਤਾਂ ਨਾ ਹੁੰਦੇ ਤੇ ਦੱਸੋ ਘਰ ਸ਼ਾਦੀਸ਼ੁਦਾ ਹੋ ਨਾ ਅੱਛਾ ਇਹ ਦੱਸੋ ਘਰ ਭਾਬੀ ਉਹਨਾਂ ਨਾਲ ਹੱਥ ਵਟਾਉਂਦੇ ਹੋ ਕੰਮਾਂ ਕਾਜਾਂ ਵਿੱਚ ਕਿੰਨਾ ਬਸ ਜੀ ਬਿਲਕੁਲ ਕੰਮ ਸ਼ਾਮ ਕਰਦੇ ਨਾ ਸਾਰੇ ਬੈਠੇ ਕੰਮ ਕਰਦੇ ਉਸ ਨਾਲ ਵੀ ਕੰਮ ਕਰਦੇ ਘਰ ਵਿੱਚ ਜਿੰਨੇ ਵੀ ਕੰਮ ਹੋਤੇ ਉਹ ਮੈਂ ਖੁਦ ਕਰ ਰੱਖਤਾ ਹੂੰ ਆਟਾ ਤੁਸੀਂ ਗੁੰਨ ਛੋੜੋ ਅੱਜ
ਉਹਨੂੰ ਤਾਂ ਖੈਰ ਨਹੀਂ ਕਿ ਬਾਕੀ ਜਿੰਨੇ ਵੀ ਕੰਮ ਹੁੰਦੇ ਘਰਾਂ ਵਿੱਚ ਉਹ ਮੈਂ ਖੁਦ ਕਰਾਂ ਖੁਸ਼ੀ ਨਾਲ ਕਰ ਦਵਾਂ। ਜ਼ਬਰਦਸਤ ਜੀ। ਅੱਛਾ ਇਹ ਦੱਸੋ, ਖੈਰ ਤੁਸੀਂ ਉਰਦੂ ਵਿੱਚ ਇਸੇ ਤਰ੍ਹਾਂ ਨਾਲ ਗੱਲ ਕਰ ਰੱਖਦੇ ਹੋ, ਕਰੋ ਤਾਂ ਇਹ ਦੱਸੋ ਕਿ ਇੱਕ ਮੁਅੱਲਮ ਹੋਣਾ ਦੀ ਹੈਸੀਅਤ ਨਾਲ, ਇੱਕ ਉਸਤਾਦ ਇੱਕ ਟੀਚਰ ਹੋਣਾ ਦੀ ਹੈਸੀਅਤ ਨਾਲ, ਜਿਹੜੇ ਇੱਥੋਂ ਦੇ ਸ਼ਾਗਿਰਦ ਹਨ ਜਾਂ ਸਟੂਡੈਂਟਸ ਹਨ ਜਾਂ ਇਸ ਤੋਂ ਇਲਾਵਾ ਵੀ ਜੋ ਵੀ ਤਾਲਬ ਇਲਮ ਹਨ ਇਹਨਾਂ ਦਿਨਾਂ ਵਿੱਚ ਘਰਾਂ ਵਿੱਚ ਹਨ, ਉਹਨਾਂ ਕੋਲ ਕੀ ਤੁਸਾਂ ਦੇ ਜ਼ਹਿਨਾਂ ਵਿੱਚ, ਤੁਸੀਂ ਵੀ ਘਰ ਜਦੋਂ ਰਹਿੰਦੇ ਹੋ ਤਾਂ ਕੀ ਜ਼ਹਿਨਾਂ ਵਿੱਚ ਆਉਂਦਾ ਕਿ ਉਹਨਾਂ ਕੋਲ ਕੀ ਮਸ਼ਵਰਾ, ਕੀ ਨਸੀਹਤ ਦੇਵਾਂ ਕਿ ਜੀ ਅੱਜ ਕੱਲ੍ਹ ਸਕੂਲਾਂ ਵਿੱਚ ਤਾਂ ਨਾ ਜਾ ਰਹੇ ਲੇਕਿਨ ਘਰ ਕਿਸ ਕਿਸਮ ਦੀ ਐਕਟੀਵਿਟੀ ਰੱਖਣ? ਘਰ ਵਿੱਚ ਐਕਟੀਵਿਟੀ ਇਹ ਹੁੰਦਾ ਹੈ ਕਿ ਘਰ ਵਿੱਚ ਇਹ ਜਿਤਨੇ ਵੀ ਉਹ ਕੰਮ ਹੁੰਦੇ ਹੈ ਉਸ ਵਿੱਚ ਲਗੇ ਰਹੋ, ਇਹ ਟੈਨਸ਼ਨ ਅਭੀ ਟੈਨਸ਼ਨ ਬਣਿਆ ਹੈ ਨਾ, ਇਹ ਪੂਰੇ ਪਾਕਿਸਤਾਨ ਵਿੱਚ ਕਿ ਇਹ ਹੋ ਗਿਆ ਵੋ ਹੋ ਗਿਆ, ਜਿਤਨੇ ਵੀ ਉਹ ਪ੍ਰਿਕਾਸ਼ਨ ਦੱਸਦੇ ਹਨ ਪਾਕਿਸਤਾਨ ਗੌਰਮੈਂਟ ਪਾਕਿਸਤਾਨ ਉਸ ਪਰ ਅਮਲ ਕਰੋ, ਔਰ ਘਰ ਵਿੱਚ ਜਿਤਨੇ ਵੀ ਕੰਮ ਹੈ ਵੋ ਖੁਸ਼ੀ ਨਾਲ ਕਰੋ, ਬਸ ਆਪਣੇ ਆਪ ਕੋ ਬਿਜ਼ੀ ਰੱਖੋ, ਤੋ ਇਸੇ ਤਰ੍ਹਾਂ ਜ਼ਿੰਦਗੀ ਖੁਸ਼ੀ ਨਾਲ ਗੁਜ਼ਰਦੀ ਹੈ। ਜ਼ਬਰਦਸਤ ਜੀ। ਔਰ ਇਹ ਦੱਸੋਗੇ ਆਪਣੇ ਇਲਾਕੇ ਵਿੱਚ ਤੁਸਾਂ ਦਾ ਕੁਝ ਇਸ ਤਰ੍ਹਾਂ ਸੀ, ਮਿਲ ਬੈਠ ਕੇ ਆਪਣੇ ਜਿਹੜੇ ਇਲਾਕੇ ਦੇ ਮਸ਼ਰਾਨ ਹਨ ਜਾਂ ਮੁਤਬਰ ਜਿਹੜੇ ਆਉਂਦੇ ਹਨ ਜਾਂ ਬਜ਼ੁਰਗ ਆਖਕੇ ਨੂੰ, ਕਮੇਟੀਆਂ ਵੀ ਆਉਂਦੀਆਂ ਹਨ, ਵੈਲਫੇਅਰ ਸੁਸਾਇਟੀਆਂ ਵੀ ਆਉਂਦੀਆਂ ਹਨ ਗਰਾਵਾਂ ਦੇ ਹੱਦ ਤੱਕ ਵੀ ਆਉਂਦੀਆਂ, ਅਤੇ ਉਹਨਾਂ ਵਿੱਚ ਤੁਸਾਂ ਕੁਝ ਇਹੋ ਜਿਹਾ ਕੁਝ ਹੋ ਰਿਹਾ ਸਿਲਸਿਲਾ ਐਸਾ ਚੱਲ ਰਿਹਾ ਕਿ ਜਿਸ ਵਿੱਚ ਤੁਸੀਂ ਆਪਣੇ ਗ੍ਰਾਮ ਵਿੱਚ ਸਫੇਦ ਪੋਸ਼ ਐਸੇ ਜਿਹੜੇ ਜਿਹਨਾਂ ਦੇ ਰੁਜ਼ਗਾਰ ਦਾ ਡੇਲੀ ਵੇਜਿਸ ਆ ਲਿਆ ਸੀ, ਉਹਨਾਂ ਵਾਸਤੇ ਕੁਝ ਸੋਚ ਰਹੇ ਹਨ ਕੁਝ ਐਸੀ? ਜੀ ਬਿਲਕੁਲ, ਇਹ ਜਿੱਦਾਂ ਵੀ ਲੋਕ ਹੈ ਤੁਸਨ ਉਸ ਜਿੰਨੇ ਵੀ ਲੋਕ ਹੈ ਘਰਾਂ ਦੇ ਅੰਦਰ ਸਟੂਡੈਂਟਸ ਵੀ ਹੈ ਤੇ ਪਰੇਸ਼ਾਨੀ ਨੀ ਕਹਿੰਦੀ ਤੁਸਾਂ, ਤਾਂ ਅਸੀਂ ਵੀ ਇਹੀ ਚਾਹੁੰਦੇ ਕਿ ਜੀ ਤੁਸੀਂ ਬਿਲਕੁਲ ਪਰੇਸ਼ਾਨ ਨਾ ਹੋ, ਹਾਲਾਤ ਹੈ ਥੋੜਾ ਜਿਹਾ ਟਾਈਮ ਹੈ, ਮੁਕਾਬਲਾ ਕਰੋ, ਇਨਸ਼ਾਅੱਲਾ ਅਸੀਂ ਇਸ ਇਮਤਿਹਾਨ ਵਿੱਚੋਂ ਸੁਰਖਰੂ ਹੋ ਕੇ ਨਿਕਲ ਸਾਂ। ਖੈਰ ਜਿਸ ਤਰ੍ਹਾਂ ਨਾ ਗੱਲ ਕੀਤੀ ਕਿ ਜੀ ਮੁਹੱਲੇ ਦੇ ਅੰਦਰ ਵੀ ਜਿਸ ਤਰ੍ਹਾਂ ਤੁਸੀਂ ਵੀ ਸਵਾਲ ਕੀਤਾ, ਤੇ ਵਾਕਈ ਇਹ ਹੀ ਲੋਕ ਹਨ ਜਿਹੜੇ ਇਤਨੀ ਸੋਚ ਔਰ ਮਤਲਬ ਉਹਨਾਂ ਦੀ ਸੋਚ ਜਿਹੜੀ ਹੈ ਇਤਨੀ ਪੋਜ਼ਿਟਿਵ ਹੈ, ਉਸਤਾਦ ਵੀ ਹਨ, ਪੜ੍ਹਾਉਂਦੇ ਵੀ ਹਨ, ਤੇ ਨਾਲੋਂ ਨਾਲ ਉਹ ਇਹ ਜੀ ਐਕਟੀਵਿਟੀਜ਼ ਜਿਹੜੀਆਂ ਹਨ ਜਿਹੜੀ ਮੁਹੱਲੇ ਦੀ ਸਤਹ ਉੱਤੇ ਕਿਸੇ ਦੀ ਭਲਾਈ ਵਾਸਤੇ, ਕਿਸੇ ਦੀ ਜ਼ਰੂਰਤ ਪੂਰੀ ਕਰਨ ਵਾਸਤੇ ਅਗਰ ਇਹ ਲੋਕ ਮਿਲ ਕੇ ਵੀ ਕਰਨ ਤਾਂ ਮੇਰੇ ਖਿਆਲ ਵਿੱਚ ਅਸਾਂ ਕਿਸੇ ਫੋਰਸ ਦੀ ਫਿਰ ਜ਼ਰੂਰਤ ਨਹੀਂ ਪੈਣੀ। ਔਰ ਇਸ ਇਸ ਤੋਂ ਹਟ ਕੇ ਮੈਂ ਸੁਣਦਾ ਸਾਂ ਇੱਕ ਗੱਲ, ਮੈਨੂੰ ਬੜੀ ਅੱਛੀ ਲੱਗੀ, ਤੁਸਾਂ ਦੇ ਵੀ ਜ਼ਹਿਨ ਵਿੱਚ ਉਹ ਸੀ ਔਰ ਗੱਲਾਂ ਤਾਂ ਸਾਰੀਆਂ ਹੀ ਸਾਰਿਆਂ ਦੇ ਜ਼ਹਿਨ ਵਿੱਚ ਹਨ, ਲੇਕਿਨ ਉਹ ਜਿਹੜੀ ਗੱਲ ਹੈ ਅਮਲ ਦੀ ਹੈ ਸਾਰੀ, ਗੱਲਾਂ ਤਾਂ ਬਹੁਤ ਹੋ ਜੁਲਦੀਆਂ, ਇਲਮ ਤਾਂ ਬਹੁਤ ਹੈ, ਲੇਕਿਨ ਅਗਰ ਇਲਮ ਬਹੁਤ ਹੋਵੇ ਔਰ ਅਮਲ ਨਾ ਹੋਵੇ ਤਾਂ ਖਾਲੀ ਇਲਮ ਬਹਿ ਕੇ ਚੱਟਣਾ ਤਾਂ ਨਹੀਂ ਹੁੰਦਾ ਨਾ ਜਦ ਤੱਕ ਅਮਲ ਨਾ ਹੋਵੇ। ਅਤੇ ਜੀ ਆਤਨ ਜੀ ਕਿ ਅਗਰ ਜਿਹੜੀ ਅਸੀਂ ਜੇ ਸਵਾਲ ਨਾਲ ਗੱਲ ਕਰ ਰਹੇ ਹਾਂ ਜੀ, ਵਜ਼ੀਰ ਆਜ਼ਮ ਸਾਹਿਬ ਤੋਂ ਵੀ ਬੜੀ ਇੱਕ ਉਮੀਦ ਅਫਜ਼ਾ ਗੱਲ ਕੀਤੀ ਜੀ ਕਿ ਅਸਾਂ ਦੇ ਇੱਥੇ ਖਾਣਾ ਪੀਣਾ ਔਰ ਅਜਨਾਸ ਦੇ ਹਵਾਲੇ ਨਾਲ ਕੋਈ ਕਮੀ ਨਹੀਂ, ਯਾਨੀ ਕਿ ਅਗਰ ਖੁਰਾਕ ਦੇ ਹਵਾਲੇ ਨਾਲ ਗੱਲ ਕੀਤੀ ਜਾਵੇ, ਲੇਕਿਨ ਉਸ ਤੋਂ ਹਟ ਕੇ ਵੀ ਜਿਹੜੀ ਅਸੀਂ ਵਾਰ ਵਾਰ ਇਹ ਗੱਲ ਕਰ ਰਹੇ ਹਾਂ ਕਿ ਇਸ ਵਾਇਰਸ ਨੂੰ ਆ ਕੇ ਅਸਾਂ ਕੋਈ ਇਹ ਵੀ ਇੱਕ ਪੈਗਾਮ ਦਿੱਤਾ ਜੀ ਕਿ ਤੁਸੀਂ ਆਪਣਾ ਵੀ ਸੋਚਦੇ ਹੋ ਅਤੇ ਆਪਣੇ ਨਾਲ ਵਾਲਿਆਂ ਵੀ ਦਾ ਵੀ ਸੋਚੋ ਔਰ ਸਭ ਦਾ ਦੇ ਬਾਰੇ ਵਿੱਚ ਸੋਚੋ, ਅਤੇ ਉਸ ਹਵਾਲੇ ਨਾਲ ਅਗਰ ਦਹੇਜ ਲੈ ਤਾਂ ਬੜੀ ਸੋਹਣੀ ਇਹ ਗੱਲ ਆ ਸੀ ਜੀ ਕਿ ਅਗਰ ਸਿਰਫ ਜ਼ਕਾਤ ਹੀ, ਅਗਰ ਇਸ ਸਾਲ ਦਾ ਜਿਹੜਾ ਜ਼ਕਾਤ ਹੈ ਉਹੀ ਜਿਹੜੇ ਮੁਹੱਈਆ ਹਜ਼ਰਾਤ ਹੈ ਜਿਨ੍ਹਾਂ ਦੇ ਜਿਨ੍ਹਾਂ ਕੋਲ ਹੈ ਤਕਰੀਬਨ, ਇਹ ਨਾ ਆਖਦੇ ਕਿ ਹਰ ਬੰਦੇ ਦੇ ਘਰ ਸੋਨਾ ਨਹੀਂ, ਯਾਨੀ ਕਿ ਹਰ ਇੱਕ ਦੇ ਘਰ ਹੈ ਇਹ ਨਾ ਆਖਦੇ, ਮੁਝ ਸਾਰੇ ਘਰਾਂ ਵਿੱਚ ਨਾ ਵੀ ਹੋ ਸੀ ਸੋਨਾ ਗੋਲਡ ਨਾ ਹੋ ਸੀ, ਪ੍ਰੋਪਰਟੀਆਂ ਨਾ ਹੋ ਸਨ, ਹਰ ਘਰ ਵਿੱਚ ਨਾ ਹੋ ਸਨ, ਲੇਕਿਨ ਬਹੁਤ ਸਾਰੇ ਘਰ ਐਸੇ ਹਨ ਜਿਨ੍ਹਾਂ ਵਿੱਚ ਅੱਲਾ ਦੇ ਫਜ਼ਲੋ ਕਰਮ ਨਾਲ ਜੀ ਗੋਲਡ ਵੀ ਬੜਾ ਪੇਦ ਹੈ, ਪ੍ਰੋਪਰਟੀਆਂ ਵੀ ਹਨ, ਬੈਂਕ ਬੈਲੈਂਸ ਵੀ ਹੈ ਜਿਹੜੇ ਇਹਨਾਂ ਦੇ ਬਣਦੀ ਹੈ ਜ਼ਕਾਤ। ਹਾਂ, ਤਾਂ ਉਹ ਅਗਰ ਸਿਰਫ ਪਾਕਿਸਤਾਨ ਵਿੱਚ ਉਹ ਆਖਦੇ ਨਾ ਆਖਣਾ ਲੈ ਇਲਮ ਕੋਲੋਂ ਹੀ ਸੁਣਦੇ ਹਾਂ ਜੀ ਕਿ ਅਗਰ ਤੁਸੀਂ ਸਿਰਫ ਜ਼ਕਾਤ ਹੀ ਆਪਣਾ ਇਸ ਸਾਲ ਦਾ ਕੱਢ ਛੋੜਨ ਤਾਂ ਮੇਰਾ ਨਹੀਂ ਖਿਆਲ ਕਿ ਹਕੂਮਤ ਕੋ ਵੀ ਇਤਨੀ ਕੋਈ ਟੈਨਸ਼ਨ ਕਰਨਾ ਦੀ ਜ਼ਰੂਰਤ ਹੋ ਸੀ, ਮੇਰਾ ਖਿਆਲ ਹੈ ਅਗਲੇ 6 ਮਹੀਨੇ ਸਾਲ ਆਰਾਮਾਂ ਨਾਲ ਬਹਿ ਕੇ ਪੂਰਾ ਮੁਲਕ ਵੀ ਖਾਕ ਪਏ ਅਗਰ ਇਹ ਸਿਰਫ ਜ਼ਕਾਤ ਹੀ ਕੱਢ ਛੋੜਨ ਆਪਣੀ ਜਿਹੜੀ ਡਿਊ ਜ਼ਕਾਤ ਬਣਦੀ ਹੈ। ਔਰ ਬਾਕੀ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਵੀ ਆ ਰਹੀਆਂ ਕਿ ਮੁਹੱਈਆ ਹਜ਼ਰਾਤ ਬੜਾ ਬੜ ਚੜ੍ਹ ਕੇ ਹਿੱਸਾ ਵੀ ਕਹਿੰਦੇ। ਬਿਲਕੁਲ, ਔਰ ਬੜੀ ਖੂਬਸੂਰਤ ਤੁਸੀਂ ਗੱਲ ਕੀਤੀ, ਔਰ ਜਿਸ ਤਰ੍ਹਾਂ ਅਸਾਂ ਦਾ ਮਜ਼ਹਬ ਵੀ ਇਸ ਚੀਜ਼ ਦਾ ਉਹ ਕਰਦਾ ਕਿ ਜੀ ਤੁਸਾਂ ਦਾ ਜਿਹੜਾ ਮਾਲ ਹੈ ਉਸ ਵਿੱਚੋਂ ਇਹ ਹਿੱਸਾ ਜਿਹੜਾ ਸਦਕਾ ਖੈਰਾਤ ਜਿਹੜਾ ਤੁਸੀਂ ਕਰਦੇ ਹੋ ਤਾਂ ਤੁਸਾਂ 'ਤੇ ਆਉਣੇ ਵਾਲੀ ਜਿਹੜੀ ਮੁਸ਼ਕਿਲ ਹੈ ਉਹ ਟਲ ਜੁਲਦੀ ਹੈ। ਅਤੇ ਮੇਰੇ ਖਿਆਲ ਵਿੱਚ ਮੁਸ਼ਕਿਲ ਵਕਤ ਹੈ ਤਾਂ ਆਪਣੀਆਂ ਮੁਸ਼ਕਿਲਾਂ ਟਲਣੇ ਵਾਸਤੇ ਥੋੜ੍ਹਾ ਬਹੁਤ ਕਿਰਦਾਰ ਅਦਾ ਕਰਨਾ ਪੈ ਸੀ। ਖੈਰ ਜੀ, ਕਾਲਰ ਚੈਨਲ ਮੌਜੂਦ ਹੋ, ਅਸਲਾਮ ਅਲੈਕੁਮ। ਅਸਲਾਮ ਅਲੈਕੁਮ ਜੀ। ਵਾਲੇਕੁਮ ਅਸਲਾਮ ਜੀ, ਹਰ ਕਦੇ ਆਓ, ਕੌਣ ਬੋਲਦੇ ਹੋ? ਮੈਡਮ ਨਸ਼ੀਨ ਠੀਕ ਹੋ?
ਸਾਹਿਬ ਰਹਿਮਾਨ ਸਾਹਿਬ ਦਾ ਕਿਆ ਹਾਲ ਹੈ ਸਾਹਿਬ ਰਹਿਮਾਨ ਸਾਹਿਬ ਔਰ ਤੁਸਾਂ ਦੀਆਂ ਗੱਲਾਂ ਔਰ ਕੇ2 ਟੀਵੀ ਤਾਂ ਜਿਹੜੇ ਪ੍ਰੋਗਰਾਮ ਮਾਰਨਿੰਗ ਸ਼ੋਅ ਵੀ ਅੱਜ ਕੱਲ੍ਹ ਆਉਂਦੇ ਹਾਂ ਅੱਜ ਕੱਲ੍ਹ ਅਸਾਂ ਵਿਹਲੇ ਹੀ ਹਾਂ ਘਰ ਹੀ ਹੁੰਦੇ ਹਾਂ ਅਤੇ ਬੜੀ ਅੱਛੀ ਅਵੇਅਰਨੈਸ ਹੈ ਜੀ ਬੜੀ ਅੱਛੀ ਮੋਟੀਵੇਸ਼ਨਲ ਸਟੇਟਮੈਂਟ ਮਿਲਦੀਆਂ ਔਰ ਅਵੇਅਰਨੈਸ ਮਿਲਦੀਆਂ ਲੋਕਾਂ ਨੂੰ ਜੀ ਜੀ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ ਇਹ ਦੱਸੋ ਕਿ ਕਾਰ ਹੋ ਐਵੇਂ ਕੀ ਕਰਦੇ ਹੋ ਕੋਈ ਕੰਮ ਕਾਜ ਕਰਦੇ ਹੋ ਵੈਸੇ ਤਾਂ ਮੈਂ ਫਾਰਮੇਸੀ ਕੀਤੀ ਦੀ ਹੈ ਮੈਂ ਫਾਰਮਾਸਿਸਟ ਵਰਕਿੰਗ ਹੈ ਨਾ ਫਾਰਮਾਸਿਊਟੀਕਲ ਵੀ ਕੰਮ ਕਰ ਰਹੇ ਹਾਂ ਜੀ ਅੱਛਾ ਤੇ ਜੀ ਜੀ ਤੇ ਇਹ ਹੈ ਕਿ ਜਿਹੜੇ ਡਾਕਟਰਸ ਰਾਤ ਹਨ ਔਰ ਜਿਹੜੇ ਮੈਡੀਕਲ ਪੈਰਾਮੈਡਿਕਸ ਹਨ ਜਾਂ ਈਵਨ ਜਿਹੜੇ ਸੈਨੇਟਰੀ ਦੇ ਵਰਕਰਸ ਹਨ ਹਸਪੀਟਲ ਦੇ ਵਿੱਚ ਉਹਨਾਂ ਖਰਾਜ ਤਹਿਸੀਨ ਦੀ ਤੇ ਮੈਂ ਕੇ2 ਦੇ ਵੀ ਆਪ ਦਾ ਤੁਸਾਂ ਸਾਰਿਆਂ ਦਾ ਰਿਕੁਐਸਟ ਕਰਦਾ ਕਿ ਪ੍ਰੋਫੈਸਰ ਆਫ ਮੈਡੀਸਨ ਹਨ ਅਬਤਬਾਦ ਦੇ ਡਾਕਟਰ ਜਨਰਲ ਸਾਹਿਬ ਉਹਨਾਂ ਦੇ ਦੁਆ ਫਰਮਾਓ ਉਹਨਾਂ ਵੀ ਇਹ ਵਾਇਰਸ ਇਨਫੈਕਟਿਡ ਹੋ ਗਿਆ ਔਰ ਉਹ ਪਿੰਡ ਹਸਪੀਟਲ ਇਸਲਾਮਾਬਾਦ ਵਿੱਚ ਐਡਮਿਟਡ ਜੀ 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 ਅਸਾਂ ਸਾਰਿਆਂ ਦੀ ਦੁਆ ਹੈ ਕਿ ਅੱਲਾਹ ਤਾਲਾ ਜਿਤਨੇ ਵੀ ਬਿਮਾਰ ਲੋਕ ਹਨ ਅੱਲਾਹ ਤਾਲਾ ਜਲਦ ਉਹਨਾਂ ਸਿਹਤ ਯਾਬ ਕਰਨ ਤੇ ਇਹ ਦੱਸੋ ਕਿ ਘਰ ਦੇ ਅੰਦਰ ਕੀ ਐਕਟੀਵਿਟੀਜ਼ ਉਹਨਕੇ ਕਰ ਰਹੇ ਹੋ ਘਰ ਦੇ ਅੰਦਰ ਤੇ ਇਹੀ ਹੈ ਕਿ ਜੀ ਮਾਸ਼ਾਅੱਲਾ ਜੋ ਹੱਥ ਬਟਾ ਕੇ ਮੈਕਸਿਮਮ ਉਹ ਬਟਾ ਕੇ ਸ਼ੁਰੂ ਵਿੱਚ ਬੜੇ ਖੁਸ਼ ਹੋਏ ਆ ਤਰੇ ਚਾਰ ਰੋਜ਼ ਸਫਰਮਾਨ ਸਾਹਿਬ ਹੁਣ ਅਲਕੀ ਅਲਕੀ ਕੋਲ ਲੱਗਦੀ ਹੈ ਮਿਸਟਰ ਜਨਾਲ ਜੀ ਹੁਣ ਕੁਲਦੇ ਵੀ ਆ ਬਿੱਟੇ ਬਿੱਟੇ ਜ਼ਰਾ ਜ਼ਰਾ ਆ ਨਾ ਆਏ ਹੁਣ ਅਸਲ ਵਿੱਚ ਸਾਰੇ ਭਾਂਡੇ ਇਕੱਠੇ ਹੋ ਗਏ ਆ ਭਾਂਡੇ ਇਕੱਠੇ ਫਿਰ ਸਟਾਰਟ ਵਿੱਚ ਤਿੰਨ ਚਾਰ ਰੋਜ਼ ਅਸੀਂ ਤੇ ਇੰਜਾਏ ਕੀਤਾ ਹੈ ਨਾ ਜੀ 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 ਤੇ ਹੁਣ ਕਰਦਿਆਂ ਕਰਦਿਆਂ ਜਿਹੜੇ ਯੂਸ ਟੂ ਹੋ ਗਿਆ ਤੇ ਹੁਣ ਅੱਛੇ ਖੁੱਲੇ ਦਿਲੋ ਦਿਮਾਗ ਦੇ ਮਾਲਕ ਹੋ ਮਾਸ਼ਾਅੱਲਾ ਤਾਂ ਹੀ ਤੁਸੀਂ ਅਸਾਂ ਨਾਲ ਸ਼ੇਅਰ ਵੀ ਕਰ ਰਹੇ ਹੋ ਗੱਲਬਾਤ ਵੀ ਕਰ ਰਹੇ ਹੋ ਬਿਲਕੁਲ ਇਹ ਹੁੰਦਾ ਜੀ ਜਿੱਥੇ ਦੋ ਚਾਰ ਲੋਕ ਬਹਿੰਦੇ ਔਰ ਆਪਣੇ ਆਪਣੇ ਜਿਹੜੇ ਰਿਸ਼ਤੇਦਾਰ ਕੁਰਬਤ ਵਾਲੇ ਪਰਾਇਆਂ ਨਾਲ ਵੀ ਹੋ ਜਾਂਦਾ ਫਿਰ ਆਪਣੇ ਨਾਲ ਵੀ ਜਦੋਂ ਤੇ ਚਾਰ ਭਾਂਡੇ ਇਕੱਠੇ ਹੋਣ ਤੇ ਥੋੜੀ ਬਹੁਤ ਟੱਕਰ ਹੁੰਦੀ ਹੈ ਟੱਕਰਦਾ ਕੇ2 ਟੀਵੀ ਦੇ ਵਿਆਹ ਤੇ ਇਸ ਦੀ ਬੜੀ ਖੁਸ਼ੀ ਹੈ ਕਿ ਜਿਸ ਤਰ੍ਹਾਂ ਤੁਸੀਂ ਇਨਕੋ ਵਿੱਚ ਆਸਾਨ ਅੰਦਾਜ਼ ਨਾਲ ਇਨਕੋ ਸਪੀਕਰ ਔਰ ਜਿਹੜੇ ਅਸਾਂ ਦੇ ਅਨਪੜ੍ਹ ਬਜ਼ੁਰਗ ਹਨ ਪੁਰਾਣੇ ਉਹਨਾਂ ਨੂੰ ਦਸਾਉਂਦੇ ਹੋ ਇਹ ਬਹੁਤ ਬੜੀ ਅਚੀਵਮੈਂਟ ਹੈ ਜੀ ਅੱਲਾਹ ਪਾਕ ਤੁਹਾਨੂੰ ਨਜ਼ਰ ਦੇਵੇ ਬਹੁਤ ਸ਼ੁਕਰੀਆ ਜੀ ਬਹੁਤ ਸ਼ੁਕਰੀਆ ਜੀ ਬੜੀ ਸੋਹਣੀ ਦੇਖੋ ਉਹਨਾਂ ਗੱਲਾਂ ਕੀਤੀਆਂ ਬਿਲਕੁਲ ਜੀ ਕਲਰ ਸਨਾਲੇ ਔਰ ਬੜੀ ਖੂਬਸੂਰਤ ਜੀ ਨੇ ਗੱਲ ਕੀਤੀ ਕਿ ਜੀ ਚਾਰ ਦੇੜੇ ਤੇ ਕਰੇ ਵਾਲੇ ਜਿਹੜੇ ਹੈ ਨੂੰ ਬਰਦਾਸ਼ਤ ਕਰ ਲੇਕਿਨ ਤੋਂ ਜਿਹੜਾ ਹੈ ਨਾ ਸਹੀ ਆਤੇ ਨਾ ਉਹਨਾਂ ਦੀ ਔਰ ਇਹ ਤਕਰੀਬਨ ਹਰ ਜਗ੍ਹਾ ਤਕਰੀਬਨ ਦੇਖੋ ਜੀ ਇਹ ਮਾਮਲਾਤ ਚੱਲ ਰਹੇ ਨੇ ਭਾਈਓ ਨਾਲ ਬੜੀ ਸੋਹਣੀ ਗੱਲ ਕੀਤੀ ਔਰ ਇਹ ਵੀ ਖੂਬਸੂਰਤੀ ਹੈ ਇਹ ਖੂਬਸੂਰਤੀ ਹੈ ਜੀ ਕਿਉਂਕਿ ਉਹ ਹੋਟਲ ਜਾਂ ਗੈਸਟ ਹਾਊਸ ਤੇ ਨਹੀਂ ਚਾਰ ਵੇਲੇ ਬੇਬੇ ਹੋਰੀ ਸਮਾਈਲ ਨਾਲ ਮੁਕ ਪਰਾਠਾ ਤੇ ਚਾਹ ਦੇ ਸਨ ਹਰ ਥੋੜੀ ਦੇਰ ਬਾਅਦ ਔਰ ਘਰਾਂ ਵਿੱਚ ਬੈਠੇ ਨੇ ਹਰ ਥੋੜੀ ਦੇਰ ਬਾਅਦ ਭੁੱਖ ਵੀ ਲੱਗ ਸੀ ਕਦੇ ਨਮਕੀਨ ਖਾਣਾ ਦਾ ਦਿਲ ਕਰਦਾ ਕਦੇ ਆ ਤੇ ਸੂਜੀ ਦਾ ਹਲਵਾ ਬਣਾ ਦਿਓ ਨਾ ਬੇਬੇ ਤੇ ਬੇਬੇ ਇੱਕ ਵਾਰੀ ਇੱਕ ਸ਼ਾਹ ਬਣਾ ਕੇ ਦੇਸੀ ਜਦੋਂ ਸਾਰੇ ਆਪਣੀਆਂ ਆਪਣੀਆਂ ਫਰਮਾਇਸ਼ਾਂ ਕੰਸਰਨ ਕਰ ਸਨ ਬੇਬੇ ਕੋਲੋ ਭੈਣੂ ਕੋਲੋ ਘਰਾਲਿਆਂ ਕੋਲੋ ਤੇ ਲਾਜ਼ਮੀ ਗੱਲ ਥੋੜੀ ਦੇਰ ਬਾਅਦ ਉਹਨਾਂ ਦਾ ਵੀ ਥੋੜਾ ਟੈਂਪਰੇਚਰ ਆਈ ਹੁੰਦਾ ਨਾ ਕਰੋਨੇ ਬਗੈਰ ਵੀ ਟੈਂਪਰੇਚਰ ਆਈ ਹੋ ਜਾਂਦਾ ਕਿਤੇ ਕਿ ਗੱਬ ਬੜਾਈ ਦੀ ਹੈ ਤੂੰ ਹੁਣ ਤੱਕ ਖਾ ਕੇ ਬੈਠਾ ਸੀ ਫਿਰ ਖਾਸ ਤੌਰ ਤੇ ਜੰਦਕ ਹਨ ਜਿਹੜੇ ਉਹ ਜਿਸ ਤਰ੍ਹਾਂ ਅਸੀਂ ਤੰਗ ਕਰਦੇ ਹਾਂ ਜੀ ਹਰ ਥੋੜੀ ਦੇਰ ਬਾਅਦ ਉਹਨੂੰ ਅਗਰ ਅਕੀ ਸੁਣ ਪਰਾਠਾ ਖਾ ਦੇ ਦੁਆ ਤਾਂ ਮੁਕੋ ਵੀ ਪਰਾਠਾ ਬਣਾ ਕੇ ਦਿਓ ਮੁਕੋ ਮੱਖਣ ਲਓ ਤੇ ਲਾ ਕੇ ਦਿਓ ਤੇ ਇਹ ਗੱਲਾਂ ਵੀ ਹੁੰਦੀਆਂ ਬਿਲਕੁਲ ਜੀ ਖਾਣੇ ਪੀਣੇ ਤੋਂ ਇਲਾਵਾ ਵੀ ਕਾਫੀ ਸਾਰੇ ਜੀ ਚੀਜ਼ਾਂ ਹੁੰਦੀਆਂ ਜਿਹੜੀਆਂ ਕਾਰ ਦੇ ਜਿਹੜੇ ਸਰਬਰਾਹ ਹੈ ਕਾਰ ਦੇ ਜਿਹੜੇ ਵੱਡੇ ਹੈ ਉਹਨਾਂ ਉਹ ਕਰਨੀਆਂ ਪੈਂਦੀਆਂ ਤੇ ਖੈਰ ਥੋੜ੍ਹਾ ਜਿਹਾ ਜਿਹੜਾ ਟਾਈਮ ਹੈ ਅਸੀਂ ਚਾਹੁੰਦੇ ਕਿ ਤੁਸਾਂ ਦਾ ਅੱਛਾ ਗੁਜ਼ਰੇ ਕਾਰ ਦੇ ਅੰਦਰ ਵੀ ਤੇ ਖੈਰ ਇੱਕ ਦੂਏ ਦੀਆਂ ਇਹ ਚੀਜ਼ਾਂ ਵੀ ਬਰਦਾਸ਼ਤ ਕਰ ਬਰਦਾਸ਼ਤ ਔਰ ਫਿਰ ਇਸ ਵਿੱਚ ਜੀ ਬੜੀਆਂ ਬਹੁਤ ਅੱਛੀਆਂ ਖੂਬਸੂਰਤ ਗੱਲਾਂ ਇਹ ਵੀ ਹਨ ਕਿ ਜਿਹੜਾ ਇਹ ਕੁਦਰਤੀ ਤੌਰ ਤੇ ਅਸਾਂ ਕੋਈ ਜਿਹੜਾ ਲਾਕਡਾਊਨ ਅਸੀਂ ਆਸਾਂ ਜੀ ਅਸਾਂ ਦੱਸਦੇ ਆ ਗਿਆ ਇਹ ਲਾਕਡਾਊਨ ਇਸ ਲਾਕਡਾਊਨ ਵਿੱਚ ਜਿਹੜੇ ਮਗਜ਼ਾ ਦੇ ਲਾਕ ਹਨ ਉਹ ਅਸਾਂ ਅੱਲਾਹ ਪਾਕ ਅਸਾਂ ਦੇ ਖੋਲ੍ਹੇ ਔਰ ਉਹ ਅਨਲਾਕ ਹੋ ਜੁਲਨ ਔਰ ਉਸ ਵਿੱਚ ਮੁੱਚ ਸਾਰੀਆਂ ਗੱਲਾਂ ਕਰਨਾ ਕੋ ਔਰ ਤੁਸੀਂ ਜੀ ਇਸ ਲਾਕਡਾਊਨ ਵਿੱਚ ਜਿਹੜੀ ਵਾਰ ਵਾਰ ਗੱਲ ਆਖਦੇ ਹਨ ਤੁਸੀਂ ਜਿਹੜੇ ਤਜਰਬੇ ਵਾਲੇ ਹਨ ਅਸਾਂ ਦੇ ਬਜ਼ੁਰਗ ਹਨ ਵੱਡੇ ਹਨ ਤੁਸੀਂ ਉਹਨਾਂ ਨਾਲ ਬਹਿ ਕੇ ਉਹਨਾਂ ਦੀ ਜ਼ਿੰਦਗੀ ਦੇ ਤਜਰਬਾਤ ਸੀ ਬਹੁਤ ਕੁਝ ਸਿੱਖ ਸਕਦੇ ਹੋ ਅਗਰ ਤੁਸੀਂ ਨਾ ਕੋਲ ਬਹਿਓ ਜੀ ਕਾਲ ਹੈ ਜੀ ਕਾਲ ਚੱਕ ਨੇ ਅਸਲਾਮ ਅਲੈਕੁਮ ਓ ਵਾਲੇਕੁਮ ਅਸਲਾਮ ਨਸ਼ੀਨ ਆਪਾ ਮਨਜ਼ੂਰ ਲਈ ਖੋਰ ਨੇ ਜੀ ਬੁਲਾਰੀ ਪੋਰ ਤੋਂ ਕੇ ਜੀ ਠੀਕ ਠਾਕ ਜੀ ਸਾਥ ਚਾ ਕੇ ਨੋ ਹਰਕ ਦਿਓ ਖੈਰ ਜੀ ਮੈਂ ਆਹਨਾ ਸੈਫੀ ਭਾਈ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਮਨਜ਼ੂਰ ਭਾਈ ਤੁਸੀਂ ਗੱਲ ਹੀ ਕੀਤੀ ਹੈ ਨਾ ਮਾਸ਼ਾਅੱਲਾ ਅਸਲਾਮ ਇਤਨੀ ਸਪੀਡ ਵਿੱਚ ਕੀਤਾ ਲੱਗਦਾ ਸੀ ਪਿਛੇ ਸੋਂ ਦੇ ਕਰੋਨਾ ਵਾਇਰਸ ਦੌੜਦਾ ਲੱਗੇ ਦਾ ਅੰਨਾ ਪਿੱਛੇ ਉਹ ਇੱਕ ਸਾਲ ਜਨੂਰੀਨ ਕਰੋਨਾ ਵਾਇਰਸ ਲੱਗਿਆ ਹੋਇਆ ਹੈ ਆਸੀ ਵੀ ਮੁਕਾ ਕਾ ਕੰਮੇ ਆ ਵੀ ਕਾਰ ਆ ਸਾਰੇ ਕੰਮ ਕਰਨੇ ਨੇ ਤੇ ਉਹ ਤੇ ਵੀ ਆਸੀ ਇਹ ਕਿ ਇਹ ਲਾਕਡਾਊਨ ਜਿਹੜਾ ਥੋੜਾ ਜਿਹਾ ਹੋਰ ਹੋਵੇ ਤਾਂ ਜੇ ਤੂੰ ਘਰ ਹੀ ਟਿਕਾ ਰਹੇਵੇਂ ਤੇ ਸਾਰੇ ਕੰਮ ਸਾਡੇ ਜਿਹੜੇ ਨਾ ਹੁੰਦੇ ਰਹੋ ਦੇਖੋ ਇਹ ਤਾਂ ਸਮਝ ਹੋ ਨਾ ਜੀ ਜੀ ਦੂਸਰਾ ਜੀ ਜੀ ਮਾਸ਼ਾਅੱਲਾ ਜ਼ਬਰਦਸਤ ਹੈ ਜੀ ਬਿਹਤਰੀਨ ਹੈ ਮੈਂ ਸਾਰੇ ਪੈਰਾਮੈਡੀਕਲ ਡਾਕਟਰਸ ਆ
ਔਰ ਜਿੰਨੇ ਵੀ ਵਰਕਰ ਨੇ ਫਰੰਟ ਲਾਈਨ ਦੇ ਪੇ ਚਲਦੇ ਨੇ ਇਹਨਾਂ ਸਾਰਿਆਂ ਮੇਰਾ ਸਲੂਟ ਔਰ ਮੈਂ ਖਾਸ ਤੌਰ ਤੇ ਅੱਜ ਮੈਂ ਇਸ ਆਪਣੇ ਮੀਡੀਆ ਨੂੰ ਵੀ ਸਲੂਟ ਕਰਨਾ ਕਿ ਜਨਾਬ ਜਿਸ ਇਤਨੇ ਮਤਲਬ ਕਿ ਇਤਨੀ ਸਿਚੁਏਸ਼ਨ ਖਰਾਬ ਹੋਣੇ ਦੇ ਬਾਵਜੂਦ ਵੀ ਇਹ ਹਸਪਤਾਲਾਂ ਜਾ ਰਹੇ ਨੇ ਕੈਮਰਾਮੈਨ ਜਾ ਰਿਹਾ ਟੈਕਨੀਸ਼ੀਅਨ ਜਾ ਰਿਹਾ ਐਂਕਰ ਜਾ ਰਿਹਾ ਮੈਂ ਆਪਣੇ ਇਸ ਕੇਟੂ ਦੀ ਪੂਰੀ ਟੀਮ ਆ ਵੀ ਮੇਰਾ ਸਲੂਟ ਹੈ ਤੇ ਤੁਸੀਂ ਮਹੈਯਰ ਆਜ਼ਾਦ ਦੀ ਗੱਲ ਕਰਦੇ ਹੋ ਤੇ ਯਕੀਨ ਮੰਨੋ ਕੱਲ ਮੈਂ ਦੇਖਿਆ ਸਲੀਮ ਬਾਈ ਨੇ ਜ਼ਬਰਦਸਤ ਕਿਸਮ ਦਾ ਆਪਣਾ ਕੰਮ ਕੀਤਾ ਗਰੀਬ ਮਸਕੀਨਾਂ ਚ ਆਪਣਾ ਖਾਣਾ ਤਕਸੀਮ ਕੀਤਾ ਮੈਂ ਕਹਿੰਦਾ ਜਿਤਨੇ ਵੀ ਮੇਰੇ ਜਾਣਨੇ ਵਾਲੇ ਨੇ ਮੇਰੇ ਸਾਹਮਣੇ ਜਿਤਨੇ ਲੋਕ ਆਏ ਨੇ ਅਗਰ ਉਹ ਕੁਛ ਕਰ ਸਕਦੇ ਨੇ ਤਾਂ ਗਰੀਬ ਮਸਕੀਨਾਂ ਦਾ ਕੁਛ ਕੰਮ ਕਰੋ ਤਾਂ ਜੋ ਉਹਨਾਂ ਖਾਣਾ ਪਹੁੰਚੇ ਉਹਨਾਂ ਕੁਛ ਰਾਸ਼ਨ ਪਹੁੰਚੇ ਤਾਂ ਜੋ ਆਪਣਾ ਇਹ ਜੋ ਕੁਛ ਟਾਈਮ ਥੋੜਾ ਸਾਡੇ ਤਕਲੀਫਾਂ ਨੇ ਉਹ ਬਿਹਤਰ ਹੋ ਜਾਵੇ ਬਿਲਕੁਲ ਬਹੁਤ ਸ਼ੁਕਰੀਆ ਮਨਜ਼ੂਰ ਇਲਾਹੀ ਸਾਹਿਬ ਤੁਸੀਂ ਅਸਾਂ ਨਾਲ ਹੋ ਬੜੀ ਖੂਬਸੂਰਤ ਜੀ ਗੱਲਬਾਤ ਕੀਤੀ ਬਹੁਤ ਸ਼ੁਕਰੀਆ ਜੀ ਬ੍ਰੇਕ ਦਾ ਟਾਈਮ ਹੋ ਗਿਆ ਬ੍ਰੇਕ ਤੇ ਜੁਲਸਾਂ ਵਾਪਸ ਆ ਸਾ ਫਿਰ ਗੱਪਸ਼ਪ ਕਰ ਸਾਂ ਜੀ ਨਾਜ਼ਰੀਨ ਵੈਲਕਮ ਬੈਕ ਤੇ ਇੱਕ ਵਾਰੀ ਫਿਰ ਹਰਕਤ ਦੇ ਆਓ ਜੀ ਔਰ ਗੱਪਸ਼ਪ ਇਸੀ ਤਰ੍ਹਾਂ ਜਾਰੀ ਹੈ ਤੁਸੀਂ ਸ਼ਾਮਿਲ ਹੋ ਸਕਦੇ ਹੋ ਔਰ ਅਸਾਂ ਨਾਲ ਗੱਲਬਾਤ ਕਰ ਸਕਦੇ ਹੋ ਦੱਸ ਸਕਦੇ ਹੋ ਕਿ ਜੀ ਇਸ ਵੇਲੇ ਤੁਸੀਂ ਕਾਰ ਦੇ ਅੰਦਰ ਕੀ ਕਰ ਰਹੇ ਹੋ ਤੇ ਬਿਲਕੁਲ ਜੀ ਅੱਛਾ ਅੱਛਾ ਕੁਛ ਕਰੋ ਔਰ ਜਿਸ ਤਰ੍ਹਾਂ ਕਿਤਾਬਾਂ ਪੜ੍ਹਨ ਦੇ ਹਵਾਲੇ ਨਾਲ ਗੱਲਬਾਤ ਹੋਈ ਹੈ ਤਾਂ ਸੀਜ਼ਨ ਆ ਰਿਹਾ ਹੈ ਜੀ ਕਾਫੀ ਕੁਝ ਅਗਰ ਬਾਗਬਾਨੀ ਕਾਰ ਦੇ ਅੰਦਰ ਕੀਤੀ ਜਿਲੇ ਛੋਟੇ ਛੋਟੇ ਜਿਸ ਤਰ੍ਹਾਂ ਅਸੀਂ ਗਮਲੇ ਦੇਖ ਰਹੇ ਹੁੰਦੇ ਹਾਂ ਘਰਾਂ ਦੇ ਅੰਦਰ ਰੱਖੇ ਦੇ ਹੁੰਦੇ ਹਨ ਛੋਟੇ ਛੋਟੇ ਪਾਰਟੀਸ਼ਨ ਕੀਤੀ ਦੀ ਹੁੰਦੀ ਹੈ ਜ਼ਮੀਨ ਦੇ ਅੰਦਰ ਅਤੇ ਉਸ ਵਿੱਚ ਵੀ ਅਗਰ ਤੁਸੀਂ ਕੁਝ ਪੌਦੇ ਲਾ ਛੋੜੋ ਕੋਈ ਫੁੱਲ ਲਾ ਛੋੜੋ ਦੇਖ ਤੇ ਘਰੇ ਦੀ ਖੂਬਸੂਰਤੀ ਹੋ ਜੁਲਸੀ ਔਰ ਦੂਸਰਾ ਹੈ ਕਿ ਤੁਸੀਂ ਦਾ ਟਾਈਮ ਜਿਹੜਾ ਹੈ ਬੜਾ ਅੱਛਾ ਗੁਜ਼ਰ ਜੁਲਸੀ ਕਾਲਰ ਜੀ ਕਾਲ ਚੱਕਣ ਅਸਲਾਮ ਵਾਲੇਕੁਮ ਜੀ ਹਰਕਤ ਆਓ ਜੀ ਕੌਣ ਬੋਲਦੇ ਹੋ ਹਰੀਪੁਰ ਤੋਂ ਮੁਹੰਮਦ ਸਰਫਰਾਜ਼ ਜੀ ਸਰਫਰਾਜ਼ ਸਾਹਿਬ ਕੀ ਹਾਲ ਹੈ ਤੁਸੀਂ ਨਾਲ ਠੀਕ ਠਾਕ ਹੋ ਹੈਲੋ ਅੱਲਾਹ ਦਾ ਸ਼ੁਕਰ ਹੈ ਘਰ ਵਿੱਚ ਠੀਕ ਠਾਕ ਹਾਂ ਬਿਲਕੁਲ ਬਸ ਰੈਸਟ ਕਰਦੇ ਹਾਂ ਕੋਰੋਨਾ ਦੀ ਬਚਾਓ ਦੀ ਤਦਬੀਰ ਕਰਦੇ ਹਾਂ ਬੜੀ ਅੱਛੀ ਗੱਲ ਹੈ ਬੜੀ ਅੱਛੀ ਗੱਲ ਹੈ ਤੇ ਇਹ ਦੱਸੋ ਕਿ ਹੋਰ ਇਸ ਤੋਂ ਇਲਾਵਾ ਕਿ ਐਕਟੀਵਿਟੀਜ਼ ਹੁੰਦੀਆਂ ਕਿ ਮਸ਼ਾਗਲ ਹੁੰਦੇ ਨੇ ਨੈੜੀ ਸਾਰੀ ਕਿਸ ਤਰ੍ਹਾਂ ਤੁਸੀਂ ਆਪਣਾ ਟਾਈਮ ਜਿਹੜਾ ਹੈ ਗੁਜ਼ਾਰਦੇ ਹੋ ਮੇਰੇ ਖਿਆਲ ਵਿੱਚ ਸਨ ਟੀ ਵੀ ਦਾ ਵੋਲੀਅਮ ਜਿਹੜਾ ਹੈ ਉਹ ਖੁੱਲ੍ਹਦਾ ਹੈ ਔਰ ਖੈਰ ਹੈ ਤੁਸੀਂ ਰਿਪੀਟ ਵਿੱਚ ਜਿਹੜੇ ਪ੍ਰੋਗਰਾਮ ਦੇਖ ਸੋ ਉਸ ਵੇਲੇ ਸੁਣ ਕਿਨੇ ਹੋ ਹੈਲੋ ਜੀ ਸਰਪ੍ਰਾਜ਼ ਬਾਈ ਚਲੇ ਗਏ ਜੀ ਸਰਪ੍ਰਾਜ਼ ਬਾਈ ਚਲੇ ਗਏ ਨੂੰ ਆਤੇ ਜੀ ਕਰੋਨਾ ਹੈ ਤਾਂ ਕਰੋਨਾ ਦੀ ਵਜ੍ਹਾ ਨਾਲ ਜੀ ਰੈਸਟ ਕਰ ਰਹੇ ਨੇ ਘਰਾਂ ਵਿੱਚ ਔਰ ਖਾ ਰਹੇ ਨੇ ਸਹਿ ਰਹੇ ਨੇ ਤੇ ਰੈਸਟ ਕਰ ਰਹੇ ਨੇ ਤੇ ਅਸੀਂ ਇਹੀ ਆਸਾਂ ਭਾਬੀ ਨਾ ਕੋ ਰੈਸਟ ਜ਼ਿਆਦਾ ਨਾ ਕਰਨਾ ਦਿਓ ਵਜ਼ਨ ਇਹਨਾਂ ਦਾ ਵੱਧ ਜੁਲ ਸੀ ਇਹਨਾਂ ਨੂੰ ਕਮਾਂ ਤੇ ਲਾਓ ਕੋਲ ਕੇ ਕਰੋ ਇਹਨਾਂ ਕੋ ਖੈਰ ਦਰਵਾਜ਼ੇ ਤੱਕ ਬਾਹਰ ਕੱਢੋ ਖੈਰ ਸ਼ਾਮ ਜ਼ਿਆਦਾ ਦੇਰ ਆਪ ਵੀ ਬਾਹਰ ਨਹੀਂ ਰਹਿ ਸਕਦੇ ਬਾਹਰ ਪੁਲਿਸ ਨੇ ਛੋੜ ਸੀ ਫਿਰ ਅੰਦਰ ਆ ਜੁਲ ਸਨ ਸਿਕਿਉਰਟੀ ਵਾਲੇ ਜਿਹੜੇ ਇਦਾਰੇ ਹੈ ਇਹਨੂੰ ਮਤਲਬ ਕੰਮ ਕਰ ਰਹੇ ਨੇ ਉਹ ਇਹਨਾਂ ਕੋ ਬਾਹਰ ਨਹੀਂ ਛੋੜਨਾ ਲੱਗੇ ਤੁਸੀਂ ਥੋੜ੍ਹਾ ਜਿਹਾ ਇਹਨਾਂ ਕੋ ਕੋਲ ਕੱਲ ਕੇ ਕਰੋ ਬਾਹਰ ਕੱਢੋ ਤੇ ਇਹਨਾਂ ਨੂੰ ਕਮਾਂ ਤੇ ਲਾਓ ਨਾਲ ਮੇਰੇ ਖਿਆਲ ਵਿੱਚ ਜਿਹੜੀ ਜ਼ਿਆਦਾਤਰ ਆਵਾਮ ਜਿਹੜੀ ਹੈ ਅਕਸਰ ਅੱਜ ਕੱਲ੍ਹ ਵੀ ਦੇਖਣੇ ਵਿੱਚ ਆਉਂਦੀ ਜਿਹੜੀ ਰੋਡਾਂ 'ਤੇ ਫੇਰੀ ਹੁੰਦੀ ਮੈਨੂੰ ਲੱਗਦਾ ਘਰੋਂ ਕੋਲ ਕੇ ਬਾਹਰ ਆਏ ਹੁੰਦੇ ਨੇ ਖੂਬਸੂਰਤ ਜਿਹਾ ਨਗਮਾ ਸੁਣ ਕੇ ਜੀ ਸੋਹਣਾ ਜਿਹਾ ਗਾਣਾ ਹੈ ਮਾਈ ਖੂਬਸੂਰਤ ਜਿਹਾ ਗੀਤ ਸੁਣ ਜੀ ਨਾਜ਼ਰੀਨ ਗੀਤ ਤੁਸੀਂ ਸੁਣਿਆ ਬੜਾ ਖੂਬਸੂਰਤ ਜਿਹਾ ਗੀਤ ਔਰ ਹਿੰਦਕੋ ਸਰਾਇਕੀ ਮਿਕਸ ਥੋੜ੍ਹਾ ਜਿਹਾ ਜ਼ਬਾਨ ਹੈ ਔਰ ਮੁਨੀਰ ਰਹਿਮਾਨ ਜੀ ਖੂਬਸੂਰਤ ਆਵਾਜ਼ ਮੁਨੀਰ ਰਹਿਮਾਨ ਸਾਹਿਬ ਤੇ ਆਤਨ ਕਿਉਂ ਨਾ ਤੇ ਤੂੰ ਕੌਣ ਹੈ ਤੇ ਮੈਂ ਕੌਣ ਆ ਇਹ ਬਿਲਕੁਲ ਇਸੇ ਤਰ੍ਹਾਂ ਜਿਵੇਂ ਤੁਸੀਂ ਕਿਸੇ ਨੂੰ ਕਰਜ਼ ਚਾਹਦੇ ਹੋ ਪੈਸੇ ਤੇ ਫਿਰ ਬਾਅਦ ਵਿੱਚ ਮੁਕਰਰਾ ਤਾਰੀਖ ਹੋ ਤੇ ਲੋਟਾਣੇ ਹੁੰਦਾ ਤੇ ਤੂੰ ਕੌਣ ਹੈ ਆਪਣਾ ਤੇ ਨਹੀਂ ਆਉਂਦਾ ਆਪੇ ਨਹੀਂ ਸਿਆਣਾ ਰੱਖਦੇ ਲੋਕ ਲੇਕਿਨ ਇਹ ਵੇਖੇ ਜੀ ਜਿਸ ਤਰ੍ਹਾਂ ਅਸੀਂ ਰਿਸ਼ਤਿਆਂ ਦੀ ਗੱਲ ਕਰਦੇ ਹਾਂ ਬਿਲਕੁਲ ਜੀ ਇਹ ਚੀਜ਼ਾਂ ਵੀ ਇਹਨਾਂ ਰਿਸ਼ਤਿਆਂ ਵਿੱਚ ਸ਼ਾਮਿਲ ਹੁੰਦੀਆਂ ਔਰ ਇੱਕ ਵਕਤ ਆਉਂਦਾ ਕਿ ਜੀ ਅਕਸਰ ਲੋਕ ਜਿਹੜੇ ਹੈ ਉਹ ਇਹ ਜੁਮਲਾ ਇਸਤੇਮਾਲ ਕਰਦੇ ਨੇ ਘਰਾਂ ਦੇ ਅੰਦਰ ਵੀ ਹੁੰਦਾ ਜੀ ਤੂੰ ਕੌਣ ਹੈ ਤੂੰ ਕੌਣ ਹੈ ਬਿਲਕੁਲ ਖੈਰ ਜੀ ਫਿਰ ਉਹ ਮਿਰਜ਼ਾ ਗਾਲਿਬ ਵੀ ਤਾਖਿਆ ਨੇ ਜੀ ਕਿ ਹਰ ਇੱਕ ਬਾਤ ਪੇ ਕਹਤੇ ਹੋ ਤੁਮ ਕਿ ਤੂੰ ਕੀ ਹੈ ਯਹੀ ਤੁਮ ਹੀ ਬਤਾਓ ਇਹ ਅੰਦਾਜ਼ੇ ਗੁਫ਼ਤਗੂ ਕੀ ਹੈ ਕੋਈ ਲਫ਼ਜ਼ ਉਤੇ ਤਲੇ ਹੋਇਆ ਹੋਵੇ ਤੇ ਮਾਜ਼ਰਤ ਚਾਹੁੰਦੇ ਹਾਂ ਤੇ ਮੇਰੇ ਖਿਆਲ ਚੰਦ ਮੈਸੇਜਸ ਇਨ ਸ਼ਾਮਿਲ ਕਰਕੇ ਨਾ ਮੈਸੇਜ ਸ਼ਾਮਿਲ ਕਰਨੇ ਆ ਇਹ ਜੀ ਅਸਾਂ ਕੋ ਮੈਸੇਜ ਭੇਜੇ ਨੇ ਜੀ ਇੱਕ ਤੇ ਅਸਾਂ ਕੋ ਆਏ ਨੇ ਜੀ ਸਜਾਦ ਅਵਾਨ ਪਾਕ ਆਰਮੀ
تو سیاچن سی جی نا تصویر آئی دی ہے آتے ہیں جی اللہ تعالیٰ تمام فوج کو اپنے حفظ و امان میں رکھے اور آتے ہیں جی کیا حال ہے آپ کا الحمدللہ جی ہم ٹھیک ٹھاک ہیں صحت اسن جی ٹھیک ٹھاک ہے اور آتے ہیں جی پوری ٹیم کو سلام اور آتے ہیں جی صبح سویرے جدوں کیٹو دیکھتے ہیں تو موڈ اچھا ہو جلد ہے اے این جی مانسیرا سی انیلا سجاد تھوڑا سا کو میسج بھیجیے جی اور پھر اس تو علاوہ جی ایک ادھ میسج اور بھی شامل کر کے دیا اے ہے جی یاتے نہیں یہ میری نیفیو کی پکچر ہے پلیز شیئر کر دیں محمد اجاز سن جی بھیجیے اپنے پانجا اکسن بتیجا اکسن یہ تصویر بھیجیے اور اے نال یہ میرے کو لگتا ہے پہلے نکیا دیا سی پھر نال بڑے دی اس کی تصویر بھیجیے یہ تصویر شامل ہوئی جی شامل کر چھوڑی اور اور اس تو علاوہ ایک آدھ میسج اور بھی شامل کر دیں اور یہ تو منظور الہی صاحب آ گئے دیکھو جی منظور الہی صاحب کال تے سنالا سے اس تو بعد ٹی وی دے نال بھی آ گئے اور یہ تصویریں انہاں شامل کیتی ہیں جی اے سلوٹ کر رہے ہیں اور خوراک تقسیم کر رہے ہیں اور بلکہ اساں کو ہن ریاست بھائی اساں نال کیمرے تے کھلتے دن تے انہاں بھی کوئی سوشل میڈیا تے آتے دیکھا بھی ہے اور آتے تقریباً کافی حد تک کنفرم گل ہے کہ اساں دے ہری پور وچ ہے جناب ایک ایسا شخص بھی موجود ہے کہ جڑا جی ہے کار کار جلدا ہے اور جڑے ضرورت مند ہیں انہوں کو انہوں کی مدد کر رہے ہیں خوراک دے والے نال یہ مالی جس طرح کی بھی جو بھی اس کو لو ہو سکتی ہے تو اور اس بچ وہ تصویریں بھی نہیں بڑھا رہے فوٹو سیشن بھی نہیں کرا رہے تو خیر بہت سارے لوگ ہیں جڑے صابن کی چکی تو ایک آٹے کی گتھی دے کے نال اپنا فوٹو شوٹ بھی کرا لیں تو سیشن بھی کر دیں تو ایسے لوگ بھی موجود ہیں جی تو اسی ایسے لوگوں کو بھی سلوٹ کر دیں اور انہوں کو سلام پیش کر دیں جناب کہ جڑے اپنا نام سامنے نہیں آن رہے اور صیغہ اعراض بچ رکھتے ہیں اور یہ ایک ایسی چیز ہے کہ وہی لوگ ہیں جڑے یہ چیز سمجھ دیں کہ جی اس چیز دا اجر اس چیز دا صلہ جڑا ہے وہ اللہ سن دے رہا ہے لیکن دوسری طرف اگر اس دا دعا پہلو یہ بھی ہے کہ جی نیک کام اور اچھے کام وچ جدوں گل آندی ہے کردے ہیں تے اس وچ اس کو دس کے کرنا بھی اچھا ہے اگر تسی دس رہے ہو موٹیویشن ملدی ہے موٹیویشن ملدی ہے ہو سکتا ہے کہ کسی دی اگر نیت ایسی نہیں یا اس دی سوچ یا خود نمائی دا اس دا پہلو اسی لیکن ہو سکتا ہے کوئی اور جڑا دیکھنا حال ہے وہ اس کو لو کوئی اچھا پیغام چاہ کندا ہے اس کو لو اچھا اس کو میسج ملدا ہے اور رہ گیا مقصد نیک ہے خیر دا کام ہے تو اس وچ اگر کوئی خود نمائی کر رہے تو اس دا ذاتی فیل ہے لیکن بہت سارے دیکھنا والوں کو جڑا ہے اس تو بڑی بہت انکریج ہوندے ہیں تے ایک اچھا فیل ہے اور باقی کرونا دے والے نال مکو اس دڑے میں ماسی مخفیدن کو دیکھیا جی آبا مخفیدن سن شٹل کاک پائے دا سا تے مکو گل یاد آئی کہ جی جڑا اساں دا شٹل کاک پر خاص آ اور جڑا اساں دے کلچر دا اساں دے ثقافت دا ایک حصہ بھی ہے اور اگر دیکھے جو لے تے میں سوچ رہا سا کہ ارے تے بڑا ایڈوانس جڑا ہے بڑا مکو ایم بڑا خیال ہے ضروری نہیں بڑی گل ٹھیک ہوئے کہ یہ جڑا شٹل کاک پورخ ہے اگر دہے جو لے کہ بڑے عرصے سے چلتا آ رہا اساں دے اس کلچر دا حصہ ہے اساں دی ثقافت دا حصہ ہے پردے دے واسطے بھی استعمال ہوندے خواتین تے دہے جو لے تے بڑا ایڈوانس لباس آسا جی ایڈوانس اس طرح سی آسا کہ اج دہے جو لے تے شٹل کاک ہی ہیں جڑے پائے دین ڈاکٹر سن بھی لیکن وہ ذرا ماڈیفائڈ قسم دے شٹل کاک ہیں انہاں کو شٹل کاک اس طرح سی آسا کہ انہاں دی ٹوپیاں ہلا دین ٹھیک ہے تے ماسک علیحدہ ہے تے باقی جڑا ہے سارا کچھ لباس وہ ڈاکٹراں سن خاص طور تے علیحدہ پائے ہوندا لیکن اگر دہے جو لے اسی اس شٹل کاک دی اور پرخے دی اگر گل کردے ہیں تے پرخا ایک ایسی چیز ایسا ایسا لباس ایسا کہ جی یہ بھی سرا تو کہن کے پیراں تک پورا کور کر کے کورڈ ایسا جناب ڈسٹ سی گرد و غبار سی پردہ اپنی جائی اور لیکن یہ جڑا اس تے ایک وہ ایسا تے اس سوال نہ اگر میں اس دے سوچ رہا سن کہ یہ تے بڑا اساں دا ایڈوانس لباس اسی پاندے رہے ہیں ماسی مقفیدن سون بھی کافی سارے جو سپرے کر کے او شٹل کا پر کا جڑا ہے او پایا ہے اچھا خیر جی کال ہر سنن موجود ہیں کال چیک کرنے السلام علیکم وعلیکم السلام بھائی جی ہاں کون سے بات کر رہا ہوں کافی اور جی ہر کے دیو جی ہر کے دیو ہری پور تو تسا کال کیتی ہے کیا کہنا چاہسو ہری پور سے ہاں کون سے اچھا ہاں کون تو ہاں کون تو ہر کے دیو جی ایک باری پھر ہر کے دیو جی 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 آپ اردو میں بھی بات کر سکتے ہیں جی جی السلام علیکم جی بھائی صاحب شکر الحمدللہ جی یہ بتائیں ہانگ کانگ میں آپ خیر خیریت سے ہیں
बस मैं तो खैर पहले से बीमार यार, मुझे बहुत सी बीमारी दुआ किया करो, अवश्य आदमी है। और आज मुझे कंप्लेन करना है। जी जी मैं मलिक साहब की प्रोग्राम में फोन करता हूँ, लेकिन मैं फोन पर अटेंड नहीं करता है, जी आप वो टेक्निकल कोई इशू होता हो शायद कॉल ड्रॉप हो जाती हो, लेकिन हम आपका कोई पैगाम है तो जी बिल्कुल मलिक साहब तक पहुंचा देंगे जनाब। हेलो जी, हाँ जी ना गिला है थोड़ा जा, और बिल्कुल जी सदा गिला दूर असी करसा, और इंशाल्लाह खैर जी प्रोग्राम दा पता ही नहीं चलिया और टाइम जो है ख़त्म हो गया, दिल ते नहीं आता जी तुसा साथ जड़ा है इस तरह रुके, लेकिन यह सिलसिला चलता रहे के टू चैनल स्क्रीन जुड़े रहो और काफ़ी सारे प्रोग्राम्स जड़े हैं तुसा मिल सन, जड़े तुसा चेहर से मुस्कुराहटा बखेर सुन। खैर असा मैसेज भी शामिल किया है, और सिर्फ जड़ी एक गल जुलने जुलने जड़ा है वह करसा कि असा सफेद पोश लोगों के हवाले नाल गल की, मदद अमदाद की गल की, लेकिन काफ़ी सारे लोग ये जी सोच रहे होंगे कि जी असा को इतना है नहीं जड़ा असी बनना, लेकिन मैं आखसा कि अगर दस दस रुपए भी तुसी पूरे मोहल्ले के अंदर जमा करना शुरू हो जलो तो आखते ना कि कतरा कतरा दरिया बनता है, तो मेरे ख्याल में एक टाइम का खाना जोड़ा है वो तुसी किसी पहुँचा सकते हो, इतना तो मेरे ख्याल में असं आवाम अफोर्ड कर ही सकती है। तो खैर जी तुसी कोई जुलने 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 जुलदे बस ये आसा कि असा को इश्तियाक साहब सुन नवा शहर अबटाबाद से अपनी तस्वीर भेजी ना ते जी करोना से बचाव कर रहे हैं और अपने घर हाँ जनकों नाल हाँ जी असी और बच्चों नाल टाइम गुजार रहे हैं, फिर बच्चों की देखो जी सालगिरह भी मना के दी है ना सुन जी और ये सालगिरह दी तस्वीर भी ना भेज छोड़ी ना सा शेयर की जनाब, और फिर पूरे पुरानी बर्फबारी दी भी तस्वीर असियाँ ये भी इन्हें शेयर की जी जनाब, असं बच्चे दी तस्वीर भी तुसा नाल शेयर करके दियाँ, तो मेरा ख्याल टाइम खत्म हो गया। बिल्कुल जी टाइम खत्म हो गया, इसी तरह छोटिया छोटिया खुशियां जुड़िया है ने मौके तुसा मिलदे ना अपने कार दे अंदर सैलीब्रेट कर रखते हो, लेकिन बाहरों किसी नहीं बुलाना, तुसी आप ही जड़े है कार दे मेंबर्स जड़े हैं इन्हें खुशियां इंजॉय करो, और जड़ा एहतियात है बिल्कुल जी इस वेले तो हर बच्चा बच्चा बड़े बुजुर्ग जवान जड़े हैं सारे पता है कि जी के एहतियात करनी है, बार बार हाथ धोने 20 सैकेंड तक सैनिटाइजर यूज करना, करो बार बिला वजह नहीं निकलना, अगर कोई खास वजह है तो वह भी तुसी फासला रख के एहतियात नाल जड़ा है बाहर निकलो, तो अपना बहुत सारा ख्याल रखो, अपने लोगों का अपने फैमिली का बहुत सारा ख्याल रखो, तो मदद इमदाद का सिलसिला रुके ना इसी तरह चलता रहे, तो अल्लाह ताला असा सारे इस मुश्किल वक्त तो आसानी वाले पास खड़े असन यही दुआ है, तो इंशाल्लाह जिंदगी रही तो खिदमत में फिर हाजिर हो सा, लेकिन जुलने जुलने जड़ा है खूबसूरत जो गाना जड़ा है असा तुसा वास्ते रखे दे। अच्छा जी खैर जी वो नेक्स्ट प्रोग्राम में करके सके क्योंकि टाइम बिल्कुल खत्म हो गया, तो असी किन सा इजाजत, अल्लाह हाफिज़।